जस्ट कलबाद दे सारे दर्शकों का बहुत बहुत स्वागत है। सारियों नूं अरविंद कौर दी प्यार भरी सत श्री अकाल जी। ब्यूटीफुल डे आउटसाइड न्यूयॉर्क दे विच ते आई होप सारी जगह वधिया होए। फ्लोरिडा इन्ना शोर मचा होया सी, आई डोंट नो किन्ना ज़्यादा उत्थे होया है, बट आई होप एवरीबडी इज़ सेफ एंड इंजॉइंग दिस चेंज ऑफ वैदर। थोड़ा बड़ा केयरफुल होण दा भी टाइम है क्योंकि चेंज वेले बड़े सारिया यू नो बॉडी चेंजेस एडजस्ट करन नूं थोड़ी टाइम ला रही हुंदी है। बट आई थिंक पहले भी मैं जिक्र करती हूँ, तुहानू सारयां नूं हुण तक पता होना, बहुत ब्यूटीफुल लगता है जदों थोड़ी थोड़ी ठंड और धुप आउंदी है। सो इस वेले असी बैठ के दोपहर वेले यू नो गल्लां करदे हाँ, खास तौर पर ट्यूजडे वेंसडे नूं ये गल करदे हाँ कि किसी नूं कोई जिहड़ी किसी नाल कोई गल नहीं कर पा रहा वह साढ़े नाल करदा है। सो बड़ा ही वड्डी ऑनर भी हैगा ते बड़ी वड्डी रिस्पोंसिबिलिटी भी। सो अज भी जिहड़े गल कर रहे ने इंज लगता जिवें दे अज ही शी इज़ जस्ट थिंकिंग अलाउड, कहिंदे मैं किसे नाल नहीं शेयर कर रही, ना घर दे बंदे नाल, मतलब पेकियां नाल, ना सोहरियां नाल, बच्चियां नाल भी नहीं कर रही कि उन्होंने दिमाग दे विच इस तरह की गल ना आए, पर अपने मन दे विच 6-8 महीने तो यह गल चली जा रही है। सो जस्ट आई वॉन्ट टू यू नो टॉक इट आउट ताकि मैं ये गल मैनू परेशान करना बंद करे। मैं देखना चाहती हूँ कि सारे इस सिचुएशन के बारे की कहेंगे। सो एज ऑलवेज अपनी चाह कॉफ़ी पकड़ो, बैठ जाओ, ध्यान नाल सुनो और फिर ज़रूर कॉल मिला के इन्हां नाल गल करो, क्योंकि बड़ा ज़रूरी है कि जिहड़ा असी एक प्रोमिस किया है पूरे अपने परिवार नाल, इस घंटे दे विच असी एक दूजे की गल सुननी है। देखा जाए तो लिसनिंग शायद बड़ी ही रेयर कमोडिटी हो गई है राइट नाउ। इट्स अ लग्जरी कि कोई फ्रेंड, कोई थानू वेल विशर जिहड़ा थानू सुने। मोस्ट ऑफ द टाइम्स असी एडवाइस देंदे हाँ जिहड़ा कि इस शो दे विच भी है, पर फिर भी पहला एस्पेक्ट यही है कि असी किसी नूं सुनीए बिना जजमेंटल होए, बिना उन्हें बारे एकदम दिमाग दे विच कुछ धारणा बना लैण दे। सो कह की रहने हैं सैकेंड मैरिज दे विच ने, पहला डिवोर्स हो गया, बहुत छोटे सी इंडिया तो जदों व्याह हो के इत्थे आए, कहिंदे कि मैं 18 साल दी होई सी जदों मेरा व्याह होया, 15 साल व्याह रहा, दो बच्चे ने उत्थों, एंड फिर उस तो बाद भी 3 साल डिवोर्स तो बाद शी वॉज ऑन हर ओन विद किड्स। फाइनैंशली शी वॉज मेकिंग हर ओन मनी, अपना प्रोफेसनल ने बहुत ज़्यादा नहीं पर बड़ी अच्छी गुजर हो सकती है, बट कहते बड़े रिश्तेदार सारे ईवन इनलॉज बहुत पसंद करते सी मैनू। सो यही होया कि ठीक है थोड़ी आपस नहीं बनी पर तेनू व्याह कर लेना चाहिए। फ्रेंड्स रिलेटिव्स, एक होर बड़े ही क्लोज फ्रेंड है जिन्होंने इन्हों के करंट हसबेंड नाल मिलाया और इन्हों इस हसबेंड की जिहड़ी वाइफ है वो दी डेथ हो चुकी है, उन्हां दे भी दो बच्चे हैं पर वड्डे ने। सो शी सेड के उन्होंने मिलाया और क्या कि नहीं तुसी यू नो आपस विच मिलो और बहुत ही उन्होंने एक तरह नाल के बिल्कुल परफेक्ट मैनू लग रहा है कि तुहाडा होएगा, बहुत अच्छा इंसान है, बहुत वधिया है, तो तुसी व्याह करा लो। कहिंदे मैनू उन्हां तो ये नहीं है कि अच्छा इंसान नहीं है मेरा करंट हसबेंड, पर बहुत ज़्यादा फर्क है मेरे तो। थोड़ा जहा जरूर है कि मैं पैसे चंगे बना रहे ने वह बिजनेस दे विच, डेफिनेटली मेरे तो ज़्यादा बना रहे ने, पर मैं एजुकेटेड हाँ थोड़ी, मैं इत्थे आके भी पढ़ाई की, उत्थे भी मैनू बहुत शौक सीगा पढ़न दा, मैं इत्थे पढ़दी रही हाँ जदों फर्स्ट मैरिज विच, बच्चों दे नाल भी मैं पढ़दी रही हाँ, ईवन डिवोर्स तो बाद भी मैं एक अपना सर्टिफिकेशन जिहड़ा मेरा प्रोफेशनली होर बैटर करन वास्ते सीगा मैं वो किया। सो मैनू यू नो इन अ वे मैं एजुकेशन दी बेसिस ते इस वेले जो भी कमा रही हाँ। हसबेंड पढ़े नहीं हुए, बहुत डीसेंट, जदों असी काफ़ी वारी मिले व्याह तो पहले, काफ़ी मतलब 2-3 वारी मिले, फोन ते गल कीती एंड फिर आपस विच रिलेटिव्स एंड फ्रेंड्स ने मिलाता और व्याह करता साडा।
ਕਹਿੰਦੇ ਹੁਣ ਸਿਰਫ ਇਸ਼ੂ ਇਹ ਹੈ ਕਿ ਮੈਨੂੰ ਇੰਝ 6-8 ਮਹੀਨੇ ਤੋਂ ਇਹ ਲੱਗ ਰਿਹਾ, 1.5 ਸਾਲ ਤੋਂ ਹੋ ਗਿਆ ਹੈ ਵਿਆਹ ਨੂੰ, ਬੱਚਿਆਂ ਨਾਲ ਚੰਗੇ ਨੇ, ਆਪਸ ਸਭ ਕੁਛ ਠੀਕ ਹੈ, ਪਰ ਇੱਕ ਫੀਲਿੰਗ ਜੀ ਆ ਰਹੀ ਹੈ ਕਿ ਵਾਈ ਡਿਡ ਆਈ ਡੂ ਦਿਸ, ਮੈਂ ਕਿਉਂ ਵਿਆਹ ਕਰਾਇਆ, ਬਹੁਤ ਜ਼ਿਆਦਾ ਸਾਡਾ ਫਰਕ ਹੈ। ਔਰ ਜੋ ਉਹ ਕਹਿੰਦੇ ਨੇ, ਜੋ ਜਿਸ ਤਰ੍ਹਾਂ ਦੀ ਉਹ ਲਾਈਫ ਸਟਾਈਲ ਜੀ ਰਹੇ ਨੇ, ਮੈਂ ਉਸੇ ਤਰ੍ਹਾਂ ਕਰ ਰਹੀ ਹਾਂ। ਮੈਂ ਕਦੀ ਨਹੀਂ ਕਿਹਾ ਕਿ ਨਹੀਂ ਮੈਨੂੰ ਇਹ ਨਹੀਂ ਚਾਹੀਦਾ ਜਾਂ ਮੈਨੂੰ ਇਹ ਨਹੀਂ ਕਰਨਾ। ਹੀ ਇਜ਼ ਅ ਪਾਰਟੀ ਐਨੀਮਲ, ਮਤਲਬ ਬਿਲਕੁਲ ਹਰ ਰੋਜ਼, ਉਹ ਕੋਈ ਵੀਕਐਂਡ ਦੀ ਵੇਟ ਦੀ ਲੋੜ ਨਹੀਂ ਉਹਨਾਂ ਨੂੰ, ਉਹ ਹਰ ਵੇਲੇ ਬੰਦੇ ਇਕੱਠੇ ਕਰਕੇ ਬਸ ਪਾਰਟੀ, ਰਾਤ ਤੱਕ ਲੇਟ, ਸਵੇਰੇ ਉੱਠ ਕੇ ਫਿਰ ਮੈਂ ਕੰਮ 'ਤੇ ਜਾਣਾ ਹੁੰਦਾ ਉਹਨਾਂ ਦਾ, ਉਹਨਾਂ 'ਤੇ ਡਿਪੈਂਡ ਕਰਦਾ ਹੈ ਕਿ ਉਹ ਕਿੰਨੇ ਵਜੇ ਜਾਣ, ਕਿਉਂਕਿ ਆਪਣਾ ਬਿਜ਼ਨਸ ਹੈ। ਬਟ ਜਿੰਨਾ ਮਰਜ਼ੀ ਲੇਟ ਹੋ ਰਿਹਾ, ਕੁਛ ਹੋ ਰਿਹਾ, ਬਸ ਬੰਦੇ ਇਕੱਠੇ ਕਰੋ, ਸ਼ੋਰ ਸ਼ਰਾਬਾ, ਪੀਂਦੇ ਵੀ ਚੰਗੀ ਖਾਸੀ ਹੈ, ਇਹ ਨਹੀਂ ਕਿ ਪੀ ਕੇ ਕਦੀ ਆਪੇ ਤੋਂ ਬਾਹਰ ਹੋਏ ਨੇ, ਪਰ ਆਲਮੋਸਟ ਐਵਰੀ ਡੇ ਪੀਣਾ ਹੈ, ਹਰ ਵੇਲੇ ਇੱਕ ਬਹੁਤ ਹੀ ਨਵੇਂ ਵਿਆਹੇ ਵਾਕਣ ਉਹਨਾਂ ਨੂੰ ਇੱਕ ਐਕਸਪੀਰੀਅੰਸ ਚਾਹੀਦਾ ਹੈ, ਸੈਕਸ ਬਹੁਤ ਜ਼ਿਆਦਾ ਚਾਹੀਦਾ ਹੈ। ਐਂਡ ਦੂਜੇ ਪਾਸੇ ਕਦੀ ਕਦੀ ਜਦੋਂ ਗੁੱਸਾ ਆਉਂਦਾ, ਉਹਨੂੰ ਚੰਗਾ ਭਲਾ ਹੁੰਦਾ, ਕਦੀ ਕਦੀ ਗੁੱਸਾ ਆਉਂਦਾ ਤਾਂ ਇੰਨੀ ਜ਼ੋਰ ਦੀ ਆਉਂਦਾ ਕਿ ਮੇਰਾ ਦਿਲ ਬੈਠ ਜਾਂਦਾ, ਔਰ ਫਿਰ ਜਲਦੀ ਉਤਰ ਵੀ ਜਾਂਦਾ। ਪਰ ਉਸ ਵੇਲੇ ਮੈਨੂੰ ਇੰਝ ਲੱਗਦਾ ਕਿ ਮੈਂ ਵਾਟ ਡਿਡ ਆਈ ਡੂ ਇਸ ਉਮਰ ਦੇ ਵਿੱਚ, ਮੈਂ ਜਦੋਂ ਹੁਣ 36 ਕਿ 37 ਇਹਨਾਂ ਦੇ ਸੀ ਕਿ ਜਦੋਂ ਇਹਨਾਂ ਦੀ ਗੱਲ ਸ਼ੁਰੂ ਹੋਣੀ ਹੋਈ, 1.5 ਸਾਲ ਉਹਨੂੰ ਵੀ ਹੋ ਗਿਆ, 2 ਸਾਲ ਹੋ ਗਏ ਉਸ ਚੀਜ਼ ਨੂੰ। ਸੋ ਆਮ ਕਲੋਜ਼ਿੰਗ ਟੂ 40 ਈਅਰਸ ਐਂਡ ਫਾਈਨੈਂਸ਼ਲੀ ਮੈਂ ਸਿਕਿਓਰ ਹਾਂ, 2 ਬੱਚੇ ਮੇਰੇ ਇੰਨੇ ਚੰਗੇ ਸੀਗੇ, ਮੈਂ ਐਵੇਂ ਵਿਆਹ ਕਰਾ ਕੇ ਨਾ ਆਪਣੇ ਆਪ ਨੂੰ ਕੀ, ਮੈਂ ਹਰ ਵੇਲੇ 1.5 ਸਾਲ ਤੋਂ ਕਹਿੰਦੇ ਨੇ ਕਿ ਮੈਂ ਜੋ ਪਾਰਟੀ ਹੈ, ਬੰਦੇ ਇਕੱਠੇ ਕਰਨੇ, ਮੈਂ ਹੀ ਹੱਸ ਹੱਸ ਕੇ ਸਾਰਿਆਂ ਨੂੰ ਸਰਵ ਕਰਦੀ ਹਾਂ, ਸਭ ਕੁਛ ਕਰਦੀ ਹਾਂ, ਜੋ ਜਿਸ ਤਰ੍ਹਾਂ ਉਹ ਚਾਹੁੰਦੇ ਆ ਉਹ ਕਰਦੀ ਹਾਂ, ਪਰ ਮੈਨੂੰ ਇੰਝ ਲੱਗਦਾ ਕਿ ਮੈਂ ਅੰਦਰੋਂ ਨਹੀਂ ਕਰ ਰਹੀ, ਮੈਂ ਬਿਲਕੁਲ ਡਿਫਰੈਂਟ ਇਨਸਾਨ ਹਾਂ। ਸੋ ਕੀ ਇੰਜੀ ਬਸ ਹੁਣ ਮੈਨੂੰ ਭੁੱਲ ਜਾਣਾ ਚਾਹੀਦਾ ਕਿ ਮੈਂ ਜਿਸ ਤਰ੍ਹਾਂ ਦੀ ਹਾਂ ਉਹ ਕਦੀ ਵੀ ਬਾਹਰ ਆ ਸਕੇਗਾ, ਜਾਂ ਮੈਂ ਹਰ ਵੇਲੇ ਇੱਕ ਫੇਕ ਹੈਪੀਨੈਸ ਜਾਂ ਐਕਸਾਈਟਮੈਂਟ ਦਿਖਾ ਕੇ ਇਹ ਸਾਰੀ ਜ਼ਿੰਦਗੀ ਬਿਤਾ ਦਾਂਗੀ। ਕਹਿੰਦੇ ਹਾਲੇ ਸਿਰਫ 1.5 ਸਾਲ ਹੋਇਆ ਅਤੇ ਚੱਲ ਰਿਹਾ ਕਿ ਹਾਂ ਠੀਕ ਹੈ ਹੋ ਰਿਹਾ ਸਾਰੀ ਆਉਣਾ ਜਾਣਾ, ਰਿਸ਼ਤੇਦਾਰ, ਫਰੈਂਡਸ, ਮੈਨੂੰ ਲੱਗਿਆ ਕਿ ਸ਼ਾਇਦ ਨਵਾਂ ਹੈ, ਸਾਰਿਆਂ ਨੇ ਮਿਲ ਕੇ ਮਿਲਾਇਆ, ਫਿਰ ਇੱਕ ਤਰ੍ਹਾਂ ਨਾਲ ਸਕਸੈਸਫੁਲ ਹੋ ਗਿਆ ਕਿ ਹਾਂਜੀ ਵਿਆਹ ਕਰਤਾ, ਸਾਰੇ ਬੜੇ ਖੁਸ਼ ਹੈ। ਅਤੇ ਮੈਂ ਉਸ ਖੁਸ਼ੀ ਦੇ ਵਿੱਚ ਇਹ ਕੀ ਪਾ ਰਹੀ ਹਾਂ, ਮੈਂ ਬਹੁਤ ਗਿਲਟੀ ਵੀ ਫੀਲ ਕਰਦੀ ਹਾਂ ਕਿ ਮੈਂ ਇਸ ਤਰ੍ਹਾਂ ਕਿਉਂ ਫੀਲ ਕਰ ਰਹੀ ਹਾਂ, ਕਿਉਂਕਿ ਮੋਰ ਔਰ ਲੈਸ ਉਹ ਚੰਗੇ ਨੇ ਮੇਰੇ ਨਾਲ, ਕੋਈ ਮੇਰੇ ਨਾਲ ਕੋਈ ਇਸ ਤਰ੍ਹਾਂ ਇਸ਼ੂ ਨਹੀਂ ਹੈ, ਮੇਰੇ ਬੱਚਿਆਂ ਨਾਲ ਵੀ ਚੰਗੇ ਹੈ। ਇਹਨਾਂ ਦੇ ਜਿਹੜੇ ਹਸਬੈਂਡ ਦੇ ਬੱਚੇ ਹੈ ਉਹ ਵੱਡੇ ਹੋ ਚੁੱਕੇ ਹੈ ਐਂਡ ਔਨ ਦੇਅਰ ਓਨ ਨੇ, ਮਤਲਬ ਬਹੁਤ ਆਉਂਦੇ ਜਾਂਦੇ ਨੇ, ਇੱਕ ਕੁੜੀ ਹੈ ਇੱਕ ਮੁੰਡਾ ਹੈ, ਬਟ ਦੋਨਾਂ ਨੇ ਆਪਣਾ ਆਪਣਾ ਅਲੱਗ ਜੋਬਸ ਕਰ ਰਹੇ ਹੈ, ਔਰ ਵਿਆਹ ਨਹੀਂ ਹੋਏ ਪਰ ਜੋਬਸ ਕਰ ਰਹੇ, ਆਪਣੇ ਅਪਾਰਟਮੈਂਟਸ ਵਿੱਚ ਰਹਿ ਰਹੇ, ਬਹੁਤ ਅੱਛੇ ਇੱਕ ਕਲੋਜ਼ ਰਿਲੇਸ਼ਨਸ਼ਿਪ ਹੈ ਫਾਦਰ ਨਾਲ। ਬਟ ਸਮ ਹਾਓ ਮੈਨੂੰ ਇੰਝ ਲੱਗਦਾ ਕਿ ਮੈਂ ਇੱਕ ਫੇਕ ਜੀ ਜ਼ਿੰਦਗੀ ਬਿਤਾ ਰਹੀ ਹਾਂ, ਔਰ ਮੈਂ ਇੰਝ ਹੀ ਚਲਦੀ ਰਹਾਂਗੀ, ਇਹ ਮੈਨੂੰ ਬਹੁਤ ਸੋਚ ਕੇ ਘਬਰਾਹਟ ਹੁੰਦੀ ਹੈ। ਕੀ ਕਹਿੰਦੇ ਹੋ ਇਹਨਾਂ ਨੂੰ, ਇਸ ਵੇਲੇ ਕਿਸ ਤਰ੍ਹਾਂ ਫੀਲ ਕਰ ਰਹੇ ਨੇ, ਕੀ ਤੁਸੀਂ ਰਿਲੇਟ ਕਰ ਸਕਦੇ ਹੋ, ਕੀ ਤੁਸੀਂ ਇਹਨਾਂ ਦੀ ਜ਼ਿੰਦਗੀ ਨੂੰ ਸੋਚ ਕੇ ਔਰ ਇਹਨਾਂ ਦੀ ਪੋਜੀਸ਼ਨ 'ਚ ਆਪਣੇ ਆਪ ਨੂੰ ਰੱਖ ਕੇ ਦੇਖ ਸਕਦੇ ਹੋ? ਜ਼ਰੂਰ ਟਰਾਈ ਕਰੋ, ਕਿਉਂਕਿ ਆਈ ਅੰਡਰਸਟੈਂਡ ਕਿ ਹਰ ਚੀਜ਼ ਐਡਜਸਟਮੈਂਟ ਹੈ, ਕਰਨੀ ਚਾਹੀਦੀ ਹੈ, ਬਟ ਰਾਈਟ ਨਾਓ ਜਿਸ ਤਰ੍ਹਾਂ ਇਹ ਫੀਲ ਕਰ ਰਹੇ ਹੈ, ਆਈ ਡੂ ਅੰਡਰਸਟੈਂਡ ਕਿ ਉਹ ਇੱਕ ਬੜਾ ਵੱਡਾ ਡਿਫਰੈਂਸ ਹੈ, ਔਰ ਇੱਕ ਤਰ੍ਹਾਂ ਨਾਲ ਕਹਿੰਦੇ ਨਾ ਸਟੈਪ ਲੈ ਚੁੱਕੇ ਨੇ, ਵਿਆਹ ਹੋ ਚੁੱਕਾ। ਸੋ ਇੱਕ ਤਰ੍ਹਾਂ ਨਾਲ ਜਦੋਂ ਇੰਝ ਲੱਗਦਾ ਕਿ ਹੁਣ ਮੈਂ ਇਹਦੇ 'ਚ ਪੈ ਗਈ ਹਾਂ, ਪਰ ਬਹੁਤ ਜ਼ਿਆਦਾ ਫਰਕ ਹੈ, ਔਰ ਸਪੈਸ਼ਲੀ ਇਹ ਵੀ ਉਹਨਾਂ ਨੇ ਕਿਹਾ ਕਿ ਕਿਉਂਕਿ ਮੇਰੀ ਸੈਕਿੰਡ ਮੈਰਿਜ ਹੈ ਔਰ ਪਹਿਲਾ ਡਿਵੋਰਸ ਸੀਗਾ, ਮੈਂ ਉਹ ਸੋਚ ਵੀ ਨਹੀਂ ਪਾ ਰਹੀ ਕਿ ਇੱਥੇ ਨਹੀਂ ਹੋਏਗਾ ਤਾਂ ਕੀ ਹੋਏਗਾ। ਉਹਦੇ 'ਚ ਮੈਨੂੰ ਇੰਨੀ ਘਬਰਾਹਟ ਹੁੰਦੀ ਹੈ, ਇਨਸਿਕਿਉਰਿਟੀ ਹੁੰਦੀ ਹੈ ਕਿ ਜੇ ਉਹਨਾਂ ਦੇ ਵੱਲੋਂ ਹੀ ਇਹ ਲੱਗਿਆ ਉਹਨਾਂ ਨੂੰ, ਜਦੋਂ ਵੀ ਉਹਨਾਂ ਨੂੰ ਲੱਗੇਗਾ ਕਿ ਫੇਕ ਕਰ ਰਹੀ ਹੈ, ਔਥੈਂਟਿਕ ਨਹੀਂ ਹੈ, ਅਤੇ ਦੂਰੀਆਂ ਹੋ ਜਾਣਗੀਆਂ, ਅਤੇ ਫਿਰ ਉਹੀ ਅਗਰ ਮੈਨੂੰ ਡਿਵੋਰਸ ਕਰ ਦਿੰਦੇ ਹੈ ਤਾਂ ਫਿਰ ਮੇਰਾ ਸੋਸ਼ਲੀ ਔਰ ਸਾਰੀ ਤਰ੍ਹਾਂ ਮੈਂ ਇਸ ਚੀਜ਼ ਨੂੰ ਕਿਵੇਂ ਸਾਂਭਾਂ ਕਿ ਮੈਂ ਟਵਾਈਸ ਡਿਵੋਰਸਡ ਦਾ ਜਿਹੜਾ ਲੇਬਲ ਹੈ ਇੰਡੀਅਨ ਕਮਿਊਨਿਟੀ ਦੇ ਵਿੱਚ ਐਂਡ ਬੱਚਿਆਂ ਦਾ ਅਤੇ ਉਹ 'ਤੇ ਕੀ ਅਸਰ ਪਏਗਾ। ਸੋ ਇਨ ਅ ਵੇ ਲੱਗਦਾ ਇੰਝ ਹੈ ਕਿ ਪਰੇਸ਼ਾਨ ਜ਼ਰੂਰ ਨੇ, ਬਟ ਅਲੱਗ ਹੋਣ ਦੀ ਨਹੀਂ ਸੋਚ ਰਹੇ, ਰਾਦਰ ਕਿ ਡਰਦੇ ਪਏ ਨੇ ਕਿ ਉਹ ਮੇਰੀ ਜਿਹੜੀ ਮਨ ਦੀ ਸਥਿਤੀ ਹੈ ਉਹ ਕਿਤੇ ਹਸਬੈਂਡ ਨੂੰ ਮਜ਼ਬੂਰ ਨਾ ਕਰਦੇ, ਕਿਸੇ ਐਸੇ ਟਾਈਮ 'ਤੇ ਇਹ ਨਾ ਹੋ ਜਾਏ ਕਿ ਉਹ ਕਹਿਣ ਕਿ ਨਹੀਂ ਮੈਨੂੰ ਨਹੀਂ ਚਾਹੀਦਾ।
सो शी इज़ फीलिंग सो इनसिक्योर बिकॉज उन्होंने लग रहा है कि वो बिल्कुल रियलिस्टिक हो के अपनी लाइफ नहीं जी रहे, एक फेक जी है, एक बनावट जी है जिदे चो सिर्फ एडजस्ट कर रहे हैं इस वेले। पर उन्होंने लगता है कि 1.5 साल तो ठीक है, नवा नवा है, सब कुछ मैं कर सकती हूँ, पर किन्नी देर मैं वो चीज़ करांगी जिहड़ी मैं अंदरों नहीं हाँ। कभी तो मैं थक जाऊंगी, फिर मेरा पता लगेगा कि मैं नहीं करांगी, या फिर मैं बहुत देर करती रहांगी तो फिर ये लगेगा कि हुण की होया, पहले तो चंगे भले सी, हुण की होया, वाई आर यू चेंजिंग। सो ये सारिया जिहड़ियां गल्लां उन्होंने बहुत डरा रही ने, एंड आई एम श्योर यू नो इट इज़ अ लॉट ऑफ फीलिंग, लॉट ऑफ इमोशन इन दिस। सो प्लीज़ इंज करते हैं, तुम सोच के रखो कि इन्हों की कहोगे। मैं एक क्विक जी ब्रेक लेंदी हाँ तो वापस हाजिर होनी। वेलकम बैक, लैट्स टॉक टू दिस लेडी जिहड़ी कि अपना समझ के यू नो उन्होंने शेयर किया जो किसी नाल नहीं किया। लैट्स सी ये की कह रहे ने। हैलो, हाँ जी, सत श्री अकाल। हैलो, सत श्री अकाल जी, मैनू आवाज़ नहीं आ रही, प्लीज़ दोबारा कॉल करो। हैलो हैलो, सत श्री अकाल, आवाज़ नहीं आ रही, सो प्लीज़ दोबारा कॉल करो। हैलो हैलो, सत श्री अकाल जी। हाँ जी हाँ जी, सत श्री अकाल जसप्रीत, दसो की कहोगे। हाँ जी सत श्री अकाल, मैं अज कहूंगी भैन जी ए जो फील कर रहे ना फेक होने की कोई लोड़ नहीं हैगी। अच्छा, आई मैं कहूंगी इनसिक्योर ना फील करन। ओके, बड़ा पॉजिटिव सोचन। हां, नेगेटिव पॉजिटिव सोचन बहुत। ओके ओके, नेगेटिव ना सोचन, अपना एजुकेशन दा ना कंपेयर करन, ते जेडियां चीजां मतलब ਹੁਣ ਪਹਿਲਾਂ ਤਾਂ ਮੈਂ ਕਹਾਂਗੀ ਸੋਚਣ ਜਿਹੜੀਆਂ ਚੀਜ਼ਾਂ ਇਹ ਬਦਲ ਸਕਦੇ ਆ ਇਹਨਾਂ ਦੀ ਜ਼ਿੰਦਗੀ ਦੇ ਵਿੱਚ। ਇੱਕ ਤਾਂ 1.5 ਸਾਲ ਹੋਇਆ ਮੈਂ ਕਿਹਾ ਉਹ ਪਲੱਸ ਹੈਗਾ। ਓਕੇ, ਤੁਸੀਂ ਜਿੱਦਾਂ ਆਪਣੀ ਰਿਲੇਸ਼ਨਸ਼ਿਪ ਰੱਖਣਾ ਚਾਹੁੰਦੇ ਹੋ, ਸਿਖਾਉਣਾ ਚਾਹੁੰਦੇ ਹੋ ਸਪਾਊਸ ਨੂੰ, ਕੀ ਤੁਸੀਂ ਚਾਹੁੰਦੇ ਹੈਗੇ ਹੋ, ਇਹ ਬੜਾ ਅੱਛਾ ਤੁਹਾਡਾ ਟਾਈਮ ਹੈਗਾ ਐਡਜਸਟਮੈਂਟ ਦਾ। ਓਕੇ, ਕਰੋ ਬਈ ਤੁਸੀਂ ਉਹ ਕੰਟਰੋਲ ਕਰ ਰਹੇ ਹੋ, ਸਾਰਾ ਕੁਛ ਕਰ ਰਹੇ ਆ, ਇਹਦਾ ਮਤਲਬ ਤੁਸੀਂ ਆਪਣੇ ਵਿਚਾਰ ਵੀ ਦਿਓ ਜਿੱਥੇ ਦੇ ਸਕਦੇ ਹੋ, ਤੇ ਲੈਟ ਹਿਮ ਨੋ ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ, ਤੇ ਜਿਹੜੀਆਂ ਚੀਜ਼ਾਂ ਬਦਲ ਸਕਦੇ ਹੋ ਨਾ। ਓਕੇ, ਜੇ ਤੁਹਾਨੂੰ ਕੁਛ ਉਹਨਾਂ ਦੀਆਂ ਆਦਤਾਂ ਨਹੀਂ ਚੰਗੀਆਂ ਲੱਗ ਰਹੀਆਂ, ਪਾਰਟੀ ਜ਼ਿਆਦਾ ਕਰਦੇ ਆ ਜਾਂ ਉਹ ਬੈਠ ਕੇ ਉਹਨਾਂ ਨਾਲ ਗੱਲ ਕਰਨ ਬਈ ਠੀਕ ਆ, ਥੋੜਾ ਜਿਹਾ ਕਿਤੇ ਕੰਪਰੋਮਾਈਜ਼ ਹੋ ਸਕਦਾ ਨਾ, ਤੇ ਠੀਕ ਆ ਚੰਗੇ ਇਹ ਉਹ ਚੰਗੇ ਲਵਿੰਗ ਪ੍ਰੋਵਾਈਡਰ ਫਾਦਰ ਹਸਬੈਂਡ ਹੈਗੇ ਆ, ਤੇ ਓਵਰਆਲ ਸਾਰਾ ਮੈਰਿਜ ਦਾ ਮਤਲਬ ਠੀਕ ਲੱਗ ਰਿਹਾ, ਤੇ ਜਿਹੜੀਆਂ ਚੀਜ਼ਾਂ ਬਦਲ ਸਕਦੇ ਆ ਉਹ ਬੈਠ ਕੇ ਉਹਨਾਂ ਨਾਲ ਡਿਸਕਸ ਕਰਨ, ਜਿੱਥੇ ਜਿੱਥੇ ਮੇ ਬੀ ਕੋਈ ਆਦਤਾਂ ਕੋਈ ਪਰਸਨੈਲਿਟੀ ਥੋੜਾ ਇਹ ਜੇ ਹੋਰ ਵੋਕਲ ਵੀ ਹੋ ਸਕਦੇ ਆ, ਆਪਣਾ ਵੀ ਦੱਸਣ ਵਿਚਾਰ ਚੀਜ਼ਾਂ ਦੇ ਜਿਹੜੇ ਡਿਸੀਜਨ ਇਕੱਠੇ ਲੈ ਸਕਦੇ ਆ, ਇਹ ਵੀ ਆਪਣਾ ਇਨਪੁਟ ਦੇਣ, ਤੇ ਜਸਟ ਡੋਂਟ ਲੈਟ ਲਾਈਫ ਕੀ ਗੋਇੰਗ ਦਿਸ ਵੇ, ਬਈ ਥੋੜਾ ਹੋਰ ਸਟੈਂਡ ਲਓ ਆਪਣੇ ਆਪ, ਵੋਕਲ ਹੋ, ਥੋੜਾ ਦੱਸੋ, ਗੱਲਬਾਤ ਕਰੋ, ਤੇ ਬੀ ਮੋਰ ਲਾਈਕ ਪ੍ਰੋਐਕਟਿਵ, ਤੇ ਜੋ ਤੁਸੀਂ ਕਰ ਸਕਦੇ ਹੋ ਨਾ, ਲੈਟ ਹਿਮ ਨੋ ਦੈਟ। ਠੀਕ ਹੈ ਜਸਪ੍ਰੀਤ, ਡਿਊਰਿੰਗ ਦ ਡਿਸਕਸ਼ਨ ਕੁਛ ਹੋਰ ਧਿਆਨ ਆਉਂਦਾ ਤਾਂ ਜ਼ਰੂਰ ਕਾਲ ਅਸ ਬੈਕ, ਦੇਖਦੇ ਹਾਂ ਹੋਰ ਕੀ ਕਹਿ ਰਹੇ ਨੇ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਇਸ ਤਰ੍ਹਾਂ ਇਸ਼ੂ ਵਿਦ ਦ ਫੋਨ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੈਲੋ, ਲੈਟ ਮੀ ਟੇਕ ਅਨਦਰ ਕਾਲ। ਹੈਲੋ, ਹਾਂਜੀ ਅਰਵਿੰਦ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਨਮਸਕਾਰ, ਕੀ ਹਾਲ ਚਾਲ ਹੈ? ਨਮਸਕਾਰ ਸੁਦਰਸ਼ਨ ਜੀ, ਦੱਸੋ ਕੀ ਕਹਿੰਦੇ ਹੋ? ਮੈਂ ਕਹਾਂਗੀ ਇਹਨਾਂ ਨੇ ਕੁਛ ਠੀਕ ਡਿਸੀਜਨ ਨਹੀਂ ਲਿਆ, ਜੋ ਮੇਰੀ ਸੋਚ ਹੈ। ਓਕੇ, ਉਹ ਕਿਵੇਂ? ਕਿਉਂਕਿ ਉਹ ਕਿਉਂ ਇਸ ਕਰਕੇ ਕਿ ਜੋ ਚੀਜ਼ਾਂ ਇਹਨਾਂ ਨੇ ਦੱਸੀਆਂ ਕਿ ਉਹਨਾਂ ਦੀਆਂ ਜਿਸ ਤਰ੍ਹਾਂ ਦੀ ਹੈਬਿਟ ਨੇ, ਬੰਦੇ ਨੂੰ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਮਿਲਣ ਨਾਲ ਕੁਛ ਨਾ ਕੁਛ ਆਈਡੀਆ ਹੋ ਹੀ ਜਾਂਦਾ। ਐਸਾ ਬਿਲਕੁਲ ਨਹੀਂ ਕਿ ਉਹ ਛਿਪਾ ਸਕਦਾ ਆਪਣੀ ਨੇਚਰ ਨੂੰ, ਨੇਚਰ ਤੁਹਾਡੀ ਬੈਠਿਆਂ ਖਲੋਤਿਆਂ ਮੂੰਹ ਬੋਲਦੀ ਹੈ ਕਿ ਤੁਸੀਂ ਕਿਸ ਕਿਸਮ ਦੇ ਬੰਦੇ ਹੋ। ਉਹ ਅਗਰ ਡਰਿੰਕ ਕਰਦਾ ਤਾਂ ਇਹਨਾਂ ਨੂੰ ਪਤਾ ਹੋਣਾ, ਪਾਰਟੀ ਪਰਸਨ ਹੈ ਤਾਂ ਇਹਨਾਂ ਨੂੰ ਪਤਾ ਹੋਣਾ।
ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਪਤਾ ਹੋਣਾ ਹੋਣਾ ਜ਼ਰੂਰ ਹੋਣਾ ਪਤਾ, ਔਰ ਹੁਣ ਇਹ ਆਪਣੇ ਆਪ ਨੂੰ ਇਨਸਿਕਿਓਰ ਸਮਝਦੇ ਨੇ ਜਾਂ ਆਪਣੇ ਸੋਚਦੇ ਨੇ ਕਿ ਮੈਂ ਫੇਕ ਲਾਈਫ ਜੀ ਰਹੀ ਹਾਂ। ਮੈਂ ਨਹੀਂ ਸੁਜੈਸਟ ਕਰ ਰਹੀ ਕਿ ਉਹ ਇਹਨਾਂ ਨੂੰ ਡਾਈਵੋਰਸ ਕਰ ਦੇਣ, ਮੈਂ ਬਿਲਕੁਲ ਨਹੀਂ ਕਰ ਰਹੀ, ਲੇਕਿਨ ਇਨਸਿਕਿਓਰ ਨਾ ਸਮਝਣ। ਅਗਰ ਉਹ ਕਰਦਾ ਵੇ ਇਹਨਾਂ ਨੂੰ ਡਾਈਵੋਰਸ ਜਾਂ ਸੋਚਦਾ ਕਿ ਨਹੀਂ ਇਹ ਠੀਕ ਨਹੀਂ ਹੈ, ਤਾਂ ਲੈਟ ਹਿਮ ਡੂ ਇਟ। ਇਹ ਆਪਣੀ ਗਿਲਟ ਤੋਂ ਫਾਰਕ ਹੋ ਜਾਣਗੇ ਕਿ ਚੱਲ ਠੀਕ ਹੈ। ਇਹ ਹੈ ਨਾ ਸੋਚਣ ਕਿ ਲੋਕ ਕਹਿਣਗੇ ਜੀ ਦੂਜੀ ਸ਼ਾਦੀ ਕਾਮਯਾਬ ਨਹੀਂ ਹੋਈ। ਅਰਵਿੰਦ, ਬੜੀ ਦੁਨੀਆ ਜਿੱਥੇ ਜਿਹੜੀਆਂ ਦੋ ਦੋ ਸ਼ਾਦੀਆਂ ਨਹੀਂ ਕਾਮਯਾਬ ਹੁੰਦੀਆਂ, ਕੋਈ ਮਿਸਹੈਪਨਿੰਗ ਵੀ ਹੋ ਸਕਦੀ ਹੈ, ਫਿਰ ਕੀ ਕਹਿ ਸਕਦੇ ਹੋ ਤੁਸੀਂ? ਫਿਰ ਵੀ ਕੁਛ ਨਹੀਂ ਕਰ ਸਕਦੇ। ਲਾਈਫ ਅਜੇ ਜੋ ਇਹਨਾਂ ਨੇ ਹੁਣ ਦੱਸੀ ਆਪਣੀ ਉਮਰ, ਲਾਈਫ ਤਾਂ ਬਹੁਤ ਲੰਬੀ ਪਈ ਹੋਈ ਹੈ। ਇਹ ਅਗਰ ਇਸ ਤਰ੍ਹਾਂ ਦੀ ਲਾਈਫ ਨੂੰ ਜੀਣਗੇ ਤਾਂ ਇਹਨਾਂ ਇਹਨਾਂ ਦੀ ਸਿਹਤ ਵਾਸਤੇ ਵੀ ਠੀਕ ਨਹੀਂ ਹੈ ਬਿਲਕੁਲ। ਪਰ ਇਹ ਅੰਦਰੋਂ ਉਹਨਾਂ ਨੂੰ ਨਹੀਂ, ਇਹਨਾਂ ਨੂੰ ਜੱਚ ਰਿਹਾ ਬੰਦਾ ਬਿਲਕੁਲ ਨਹੀਂ ਜੱਚ ਰਿਹਾ। ਸੋ ਮੈਂ ਵੀ ਨਹੀਂ ਕਹਿ ਰਹੀ ਕੋਈ ਹੇਸਟੀ ਸਟੈਪ ਲੈਣ, ਲੇਕਿਨ ਮੇਰੇ ਖਿਆਲ ਉਹਨਾਂ ਨਾਲ ਗੱਲ ਕਰਨ ਦੀ, ਮੈਨੂੰ ਇਸ ਤਰ੍ਹਾਂ ਦੀ ਲਾਈਫ ਨਹੀਂ ਚਾਹੀਦੀ। ਜੋ ਮੈਂ ਗੱਲ ਕੀਤੀ ਹੈ ਚੇਂਜ ਸਮ, ਹਾਂ ਜੋ ਮੈਂ ਗੱਲ ਕੀਤੀ ਹੈ, ਇੰਜ ਫੀਲਿੰਗ ਹੋ ਰਹੀ ਹੈ ਕਿ ਇਹ ਵੀ ਨਹੀਂ ਹੈ ਕਿ ਬੰਦਾ ਨਹੀਂ ਜੱਚ ਰਿਹਾ, ਲੱਗ ਰਿਹਾ ਲਾਈਫ ਸਟਾਈਲ ਨਹੀਂ ਜੱਚ ਰਿਹਾ, ਜੱਚ ਰਿਹਾ ਨਾ, ਤੇ ਉਹ ਬੜਾ ਫਰਕ ਹੁੰਦਾ ਹੈ ਅਰਵਿੰਦ ਜੀ। ਜੇ ਲਾਈਫ ਸਟਾਈਲ ਹੀ ਨਾ ਜੱਚੇ ਤੁਹਾਨੂੰ ਤੇ ਬਹੁਤ ਫਰਕ ਹੁੰਦਾ, ਤੁਸੀਂ ਪੂਰਬ ਜਾ ਰਹੇ ਹੋ ਪੱਛਮ ਜਾ ਰਿਹਾ ਤੇ ਬਹੁਤ ਫਰਕ, ਉਹ ਕਿੰਨੀ ਦੇਰ ਨਿਭ ਸਕਦੀ ਉਹ ਚੀਜ਼। ਇਹ ਉਹਨਾਂ ਨਾਲ ਬੈਠ ਕੇ ਗੱਲ ਕਰਨਗੇ, ਤੁਹਾਡਾ ਮੇਰਾ ਲਾਈਫ ਸਟਾਈਲ ਦਾ ਬੜਾ ਫਰਕ ਹੈ, ਚੋ ਲੈਟਸ ਮੈਨੇ ਥੋੜ੍ਹਾ ਤੁਸੀਂ ਇਸ ਤਰ੍ਹਾਂ ਹੋਵੋ, ਥੋੜ੍ਹਾ ਮੈਂ ਇਸ ਤਰ੍ਹਾਂ ਕਰਾਂ ਤੇ ਤਾਂ ਹੀ ਸਾਡੀ ਲਾਈਫ ਬੀਤ ਸਕਦੀ, ਅਦਰਵਾਈਜ਼ ਨਹੀਂ, ਮੁਸ਼ਕਿਲ ਹੈ ਅਦਰਵਾਈਜ਼, ਮੇਰਾ ਤਾਂ ਖਿਆਲ ਹੈ ਮੁਸ਼ਕਿਲ ਹੈ। ਓਕੇ, ਲੈਟਸ ਸੀ, ਆਈ ਥਿੰਕ ਸੁਦਰਸ਼ਨ ਜੀ ਦੁਬਾਰਾ ਕਾਲ ਕਰ ਸਕਦੇ ਹੋ, ਕਿਉਂਕਿ ਆਈ ਥੋਟ ਯੂ ਆਰ ਡਨ ਵਿਦ ਵਟ ਯੂ ਵਰ ਸੇਇੰਗ। ਪਰ ਉਹੀ ਆਈ ਐਗਰੀ ਵਿਦ ਇਟ ਕਿ ਥੋੜ੍ਹਾ ਮੈਂ ਕਰਾਂ, ਥੋੜ੍ਹਾ ਤੁਸੀਂ ਕਰੋ, ਪਰ ਸਮਹਾਓ ਯੂ ਨੋ ਇਹ ਹੀ ਹੈ ਪ੍ਰੋਗਰਾਮ ਕਿ ਐਗਰੀ ਟੂ ਡਿਸਐਗਰੀ। ਇੰਜ ਨਹੀਂ ਲੱਗਦਾ ਮੁਸ਼ਕਿਲ ਹੈ, ਕਿਉਂਕਿ ਚਲੋ ਇਹ ਇੱਕ ਐਡਿਡ ਜਿਹੜੀ ਇਨਸਿਕਿਉਰਟੀ ਹੈ, ਬਿਕੋਜ਼ ਸੈਕਿੰਡ ਵਿਆਹ ਹੈ, ਔਰ ਸੋਸ਼ਲੀ ਸਾਡੇ ਸਰਕਲ ਦੇ ਵਿੱਚ, ਸਾਡੇ ਕਮਿਊਨਿਟੀ ਦੇ ਵਿੱਚ ਹਾਲੇ ਵੀ ਵਿਆਹ ਦੂਸਰਾ ਤੀਸਰਾ ਗੱਲ ਕਰਨੀ, ਸਪੈਸ਼ਲੀ ਵਿਮੈਨ ਵਾਸਤੇ ਇੱਕ ਉਹ ਰਹਿੰਦਾ ਹੈ ਕਿ ਜਦੋਂ ਵੀ ਵਿਆਹ ਦੀ ਗੱਲ ਹੋਏਗੀ ਇੰਟਰੋਡਿਊਸ ਕਰਨਗੇ ਨਾ, ਤਾਂ ਉਹ ਆਟੋਮੈਟਿਕਲੀ, ਲੋੜ ਵੀ ਨਹੀਂ ਹੈ, ਪਰ ਪਤਾ ਕਿ ਹਾਂਜੀ ਇਹ ਇੱਥੇ ਪਹਿਲੇ ਹੋਇਆ ਸੀ, ਪਾਸ ਨਾਲ ਇੰਟਰੋਡਕਸ਼ਨ ਦੇ ਵਿੱਚ ਆ ਜਾਂਦਾ। ਬਟ ਓਵਰਆਲ ਅਗਰ ਉਸ ਚੀਜ਼ ਨੂੰ ਸਾਈਡ 'ਤੇ ਵੀ ਰੱਖੀਏ ਕਿ ਸੈਕਿੰਡ ਵਿਆਹ ਹੈ, ਜੋ ਪਹਿਲੀ ਵਾਰੀ ਵੀ ਕੋਈ ਮਿਲਦਾ ਹੈ, ਬੜੀ ਵਾਰੀ ਦੋ ਡਿਫਰੈਂਟ ਇੰਡੀਵਿਜੁਅਲਸ ਦੇਖੇ ਹੈ, ਐਕਸਪੀਰੀਅੰਸ ਹੈ ਕਿ ਬਹੁਤ ਡਿਫਰੈਂਟ ਇੰਡੀਵਿਜੁਅਲਸ ਇਕੱਠੇ ਰਹਿਣਾ ਸ਼ੁਰੂ ਕਰਦੇ ਨੇ, ਸਪਾਊਸਸ ਬਣਦੇ ਨੇ, ਐਂਡ ਫਿਰ ਅਗਰ ਬਾਕੀ ਬੜਾ ਕੁਛ ਠੀਕ ਹੈ ਤਾਂ ਉਹ ਯੂ ਨੋ ਦੇ ਕਮ ਇਨ ਬਿਟਵੀਨ, ਐਂਡ ਕਈ ਵਾਰੀ ਇੰਝ ਹੀ ਚੱਲਦਾ ਰਹਿੰਦਾ, ਫਿਰ ਵੀ ਬੜਾ ਵਧੀਆ ਚੱਲਦਾ। ਇਟਸ ਅ ਪਰਸਪੈਕਟਿਵ ਕਿ ਕਿਸ ਤਰ੍ਹਾਂ ਤੁਸੀਂ ਉਸ ਯੂਨੀਅਨ ਨੂੰ, ਉਸ ਕੋਲੈਬੋਰੇਸ਼ਨ ਨੂੰ ਲੈਂਦੇ ਹੋ। ਸੋ ਪਲੀਜ਼ ਜ਼ਰੂਰ ਕਾਲ ਕਰੋ, ਜਿਨ੍ਹਾਂ ਦੀ ਵੀ ਕਾਲ ਪਹਿਲੇ ਨਹੀਂ ਮਿਲੀ, ਸਾਡੀਆਂ ਲਾਈਨਸ ਬਿਲਕੁਲ ਠੀਕ ਹੈ, ਆਈ ਜਸਟ ਕਨਫਰਮਡ, ਤੁਸੀਂ ਪਲੀਜ਼ ਦੁਬਾਰਾ ਕਾਲ ਕਰਕੇ ਕਰੋ। ਮੈਂ ਲੈਣੀ ਹੈ ਇੱਕ ਛੋਟੀ ਜਿਹੀ ਬ੍ਰੇਕ। ਸਾਰਿਆਂ ਦਾ ਫਿਰ ਸਵਾਗਤ ਹੈ, ਲੈਟਸ ਸੀ ਸਾਰੇ ਕੀ ਕਹਿ ਰਹੇ ਨੇ, ਕਿਉਂਕਿ ਆਈ ਟੋਟਲੀ ਅੰਡਰਸਟੈਂਡ, ਅਸੀਂ ਉਹ ਰਿਲੇਟ ਜਿਹੜੇ ਉਸ ਸਿਚੁਏਸ਼ਨ 'ਚ ਨਹੀਂ ਹੁੰਦੇ ਨਾ, ਇਟਸ ਸੋ ਹਾਰਡ ਟੂ ਇਮੈਜਿਨ ਯੋਰ ਸੈਲਫ, ਪਰ ਫਿਰ ਵੀ ਇਮੈਜਿਨ ਕਰਕੇ ਇੱਕ ਆਊਟਸਾਈਡਰ ਵਾਕਣ ਕੁਛ ਟਿਪਸ ਇਸ ਤਰ੍ਹਾਂ ਜ਼ਰੂਰ ਦੇ ਸਕਦੇ ਹਾਂ, ਜਿਹੜਾ ਸ਼ਾਇਦ ਜਿਹੜਾ ਬੰਦਾ ਉਸ ਸਿਚੁਏਸ਼ਨ 'ਚ ਹੁੰਦਾ ਅਤੇ ਉਹਨੂੰ ਉਹ ਦਿਖ ਨਹੀਂ ਰਹੀ ਹੁੰਦੀ। ਸੋ ਲੈਟਸ ਸੀ ਸਾਰੇ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਗਿਆਨ ਸਿੰਘ ਜੀ ਕੀ ਕਹਿੰਦੇ ਹੋ? ਪਹਿਲਾਂ ਥੋੜਾ ਦੱਸਿਓ ਮੈਨੂੰ, ਜਿਹੜੀ ਇਹ ਲੇਡੀ ਹੈਗੀ ਆ ਜੀ, ਇਹ ਇੰਡੀਆ 'ਚ ਆਈ ਕਿ ਇੱਥੋਂ ਦੀ ਰਹਿਣ ਵਾਲੀ ਆ? ਜੀ, ਇੰਡੀਆ ਤੋਂ ਜਦੋਂ ਪਹਿਲਾ ਵਿਆਹ ਤਾਂ ਆਏ ਸੀ, ਤਾਂ ਆਏ ਸੀ, 18 ਸਾਲ ਦੀ ਸੀ ਜਦੋਂ ਆਈ ਸੀ। ਅੱਛਾ, ਇੱਥੇ ਆ ਗਈ ਸੀ, ਹੈ ਨਾ? ਹਾਂ, ਤੇ ਬਹੁਤ ਦੇਰ ਤੋਂ ਇੱਥੇ ਰਹਿ ਰਹੇ ਨੇ, ਇੱਥੇ ਪੜ੍ਹੇ ਵੀ ਨੇ, ਇੱਥੇ ਬੜੀ ਅੱਛੀ ਜੌਬ ਵੀ ਕਰ ਰਹੇ ਨੇ, ਤੇ ਇੱਥੇ ਹੀ ਡਿਵੋਰਸ ਹੋਇਆ ਪਹਿਲੇ ਵਾਲਾ ਵੀ, ਹੈ ਨਾ? ਬਿਲਕੁਲ ਬਿਲਕੁਲ। ਅੱਛਾ, ਵੀ ਚਲੋ ਇਹ ਤਾਂ ਡਿਵੋਰਸ ਹੀ ਹੋ ਗਈ, ਇਹਦਾ ਇਹਨੂੰ ਪਤਾ ਹੋਊਗਾ ਉਹ ਮਾੜਾ ਸੀ ਚੰਗੀ ਸੀ ਕਿਦਾਂ, ਹੈ ਨਾ? ਉਹ ਗੱਲ ਮੁੱਕ ਗਈ, ਹੈ ਨਾ? ਉਹ ਤਾਂ ਬੰਦਾ ਜਿਹੜਾ ਵਿਡੋਰ ਹੈ ਨਾ, ਜਿੰਨਾ ਦੁਆਰਾ ਕੀਤਾ ਇਹਨੇ। ਹਾਂਜੀ। ਅੱਛਾ, ਜੇ ਇੱਥੇ ਰਹਿ ਰਹੇ ਸੀਗੇ ਦੋਨੋਂ ਇਹ, ਤੇ ਇਹ ਉਹਨੂੰ ਨਹੀਂ ਪਹਿਲਾਂ ਸੂਹ ਕੱਢ ਸਕੀ ਵੀ ਉਹ ਰੈਸਟੋਰੈਂਟ ਚ ਮਿਲਦੇ ਹੋ ਤੇ ਕਿੰਨਾ ਪਤਾ ਲੱਗਦਾ, ਪਰ ਯੂ ਨੋ ਦੈਟਸ ਇਟ।
ਨਹੀਂ ਨਹੀਂ ਉਹ ਮੈਂ ਉਹ ਗੱਲ ਠੀਕ ਹੈ ਵੀ ਥੋੜਾ ਬਹੁਤ ਪਹਿਲਾਂ ਤਾਂ ਹਾਂਜੀ ਹਾਂਜੀ ਜਦੋਂ ਆਪਾਂ ਰਿਸ਼ਤਾ ਕੋਈ ਵੀ ਜੋੜਦੇ ਆ ਅੱਗੇ ਪਿੱਛੇ ਪੁੱਛਦੇ ਹੀ ਆ ਨਾ ਕੁੜੀ ਬਾਰੇ ਹਾਂਜੀ ਠੀਕ ਹੈ ਬਾਕੀ ਸਭ ਵੀ ਨਹੀਂ ਨਹੀਂ ਜਿਹੜੀ ਆਦਤ ਹੈ ਇੱਕ ਦਿਨ ਤਾਂ ਆਦਤ ਉਹਦੀ ਬਈ ਨਹੀਂ ਉਹ ਸ਼ੁਰੂ ਤੋਂ ਆਦਤ ਹੈ ਉਹਦੀ ਜੋ ਤੁਸੀਂ ਦੱਸੀ ਹੈ ਨਾ ਉਸ ਬੰਦੇ ਦੀ ਹੈ ਨਾ ਜੀ ਜੀ ਤੇ ਉਹ ਜੇ ਕੋ ਵਿੱਚ ਬੰਦਾ ਸੀ ਗੱਲ ਕਰਾਉਣ ਵਾਲਾ ਜਾਂ ਇਹ ਨਾ ਨਹੀਂ ਆਦਤ ਉਹਨਾਂ ਦੀ ਵੀ ਹੋ ਸਕਦੀ ਹੈ ਪਰ ਇਹ ਵੀ ਐਕਸੈਪਟ ਕਰ ਰਹੇ ਹਾਂ ਕਿ ਮੈਂ ਇੰਜ ਦੀ ਨਹੀਂ ਹੈ ਹੋ ਸਕਦਾ ਡਿਫਰੈਂਸ ਜ਼ਿਆਦਾ ਉਹ ਵੀ ਕੋਈ ਮਾੜੀ ਲਾਈਫ ਸਟਾਈਲ ਨਹੀਂ ਹੈ ਉਹਨਾਂ ਦਾ ਬੜਿਆਂ ਦਾ ਉਂਝ ਦਾ ਹੋਏਗਾ ਪਰ ਇਹਨਾਂ ਦਾ ਸ਼ਾਇਦ ਉਸ ਤਰ੍ਹਾਂ ਦਾ ਨਹੀਂ ਹੈ ਦੈਟਸ ਇਟ ਦੋਨਾਂ ਦਾ ਡਿਫਰੈਂਸ ਕਾਫੀ ਹੈ ਲਾਈਫ ਸਟਾਈਲ ਨਹੀਂ ਨਹੀਂ ਠੀਕ ਹੈ ਨਾ ਫਿਰ ਫਿਰ ਐਡਜਸਟ ਕਰੇ ਉਹਦੇ ਨਾਲ ਜਿਵੇਂ ਸਾਰੇ ਕਹਿੰਦੇ ਆ ਠੀਕ ਹੈ ਠੀਕ ਨਹੀਂ ਫਿਰ ਉਹਨਾਂ ਬੈਠ ਕੇ ਗੱਲ ਕਰੇ ਵੀ ਕੁਝ ਮੈਂ ਬਦਲ ਜਾਂਦੀ ਆ ਕੁਝ ਤੁਸੀਂ ਥੋੜਾ ਜਿਹਾ ਬਦਲ ਲਓ ਤੇ ਆਪਾਂ ਰਲ ਕੇ ਗ੍ਰਿਸ਼ਤੀ ਚਲਾਈਏ ਹੁਣ ਉਮਰ ਦੋਵਾਂ ਦੀ ਇੰਨੀ ਹੋ ਚੁੱਕੀ ਹੈ ਕਿ ਲੋਕੇ ਦੇਖ ਕੇ ਕੀ ਕਹਿਣਗੇ ਠੀਕ ਨਹੀਂ ਤੇ ਆਪੋ ਵਿੱਚ ਇਹਨਾਂ ਨੂੰ ਸਮਝੌਤਾ ਕਰਨਾ ਚਾਹੀਦਾ ਹੈ ਹਨਾ ਕੋਸ਼ਿਸ਼ ਕਰ ਲੈਣ ਦੋਨੋਂ ਹੀ ਵੀ ਉਹਦੀ ਆਦਤ ਹੈ ਵੀ ਚਲੋ ਉਹਨੂੰ ਵੀ ਕਵੇ ਹੁਣ ਆਪਾਂ ਕਬੀਲਦਾਰ ਹੈ ਆਪਾਂ ਵਿਆਹੇ ਹੋਏ ਆ ਵੀ ਚਲੋ ਆਉਣੀ ਜਾਣੀ ਓਨੀ ਕੀ ਚਾਹੀਦੀ ਜਿੰਨੀ ਕੀ ਜਾਇਜ਼ ਹੋਵੇ ਤੇ ਆਪ ਵੀ ਥੋੜੀ ਜਿਹੀ ਐਡਜਸਟ ਆਪਣੇ ਆਪ ਨੂੰ ਕਰ ਉੱਪਰ ਚਲ ਜਾਵੇ ਹਨਾ ਬਿਲਕੁਲ ਇਹ ਰਲ ਕੇ ਹੀ ਗੱਲ ਹੋ ਸਕਦੀ ਹੁਣ ਤਾਂ ਤੇ ਹੁਣ ਤੀਜਾ ਬੰਦਾ ਇਹ ਕੀ ਕਰ ਲਊਗਾ ਨਹੀਂ ਠੀਕ ਨੇ ਜੀ ਹੁਣ ਬੱਚੇ ਤਾਂ ਹੈ ਨੀਗੇ ਹਨਾ ਦੋਨੋਂ ਇਸ ਉਮਰ ਚ ਹੈਗੇ ਆ ਹੁਣ ਤਾਂ ਆਪਾਂ ਵਿੱਚ ਇਹਨਾਂ ਨੂੰ ਸਮਝੌਤਾ ਕਰਨਾ ਚਾਹੀਦਾ ਤੇ ਫੇਰ ਹੀ ਕੰਮ ਇਹਨਾਂ ਗੱਲ ਹੋਣੀ ਆ ਜੇ ਇੱਕ ਦੂਜੇ ਤੇ ਆਪਾਂ ਆਬਜੈਕਸ਼ਨ ਹੀ ਕਰੀ ਜਾਵਾਂਗੇ ਉਹ ਕਰੂਗਾ ਇਹ ਮੇਰੇ ਨਾਲ ਖੁਸ਼ ਨੀ ਹੈਗੀ ਇਹ ਕਰੂਗੀ ਉਹ ਇੱਦਾਂ ਕਰਦਾ ਫਿਰ ਗੱਲ ਵਧਣੀ ਵਧਣੀ ਆ ਹੁਣ ਤੇ ਇਹਨੇ ਕਰ ਲਿਆ ਇਹਨੂੰ ਇਹੀ ਚਾਹੀਦਾ ਵੀ ਉਹਦੇ ਨਾਲ ਐਡਜਸਟ ਕਰਨ ਦਾ ਸਕੀਮ ਬਣਾਵੇ ਜਿੱਦਾਂ ਬਣਦੀ ਆ ਆਪਣੇ ਆਪ ਨੂੰ ਠੀਕ ਨਹੀਂ ਹੁਣ ਵਾਰ ਵਾਰ ਜਿਵੇਂ ਕਹਿੰਦੇ ਆ ਸਾਰੇ ਵੀ ਡਿਵੋਰਸ ਕਰੇ ਇਹ ਵੀ ਚੰਗਾ ਨਹੀਂ ਲੱਗਦਾ ਠੀਕ ਨਹੀਂ ਨਾਲੇ ਮੈਨੂੰ ਨਹੀਂ ਲੱਗਦਾ ਮੈਨੂੰ ਗੱਲ ਕਰਨ ਤੋਂ ਇਹ ਵੀ ਨਹੀਂ ਲੱਗਿਆ ਕਿ ਉਹ ਆਪਣੇ ਵੱਲੋਂ ਸੋਚ ਰਹੇ ਨੇ ਉਹ ਕਹਿੰਦੇ ਨੇ ਕਿ ਮੈਨੂੰ ਲੱਗਦਾ ਹੈ ਕਿ ਕਿਸੇ ਪੁਆਇੰਟ ਤੇ ਉਹਨੂੰ ਲੱਗੇਗਾ ਕਿ ਮੈਂ ਅੰਦਰੋਂ ਨਹੀਂ ਕਰ ਰਹੀ ਤੇ ਉਹ ਹੀ ਨਾ ਦੂਰ ਹੋ ਜੇ ਨਹੀਂ ਨਹੀਂ ਉਹ ਡਰ ਜਾ ਜਿਹੜੇ ਹੈ ਨਾ ਉਹ ਡਰ ਵਾਸਤੇ ਤੁਸੀਂ ਕੀ ਕਹੋਗੇ ਤੁਸੀਂ ਯੂ نو ਐਕਸਪੀਰੀਅੰਸ ਨਹੀਂ ਨਹੀਂ ਉਹ ਮਤਲਬ ਕਰੇ ਇਹ ਬਹੁਤ ਬਹੁਤ ਅੰਦਰ ਗੱਲ ਹੁੰਦੀ ਹੈ ਬਾਹਰ ਸ਼ੋ ਨਹੀਂ ਕਰਦੇ ਔਰਤ ਜਾਤ ਜੇ ਹੁੰਦੀ ਹੈਗੀ ਤੂੰ ਉਹਨੂੰ ਉਤੋਂ ਸਾਬਤੀ ਨਾ ਕਰਕੇ ਮੈਂ ਤੈਨੂੰ ਲਾਈਕ ਨਹੀਂ ਕਰਦੀ ਠੀਕ ਨਹੀਂ ਠੀਕ ਨਹੀਂ ਤੇ ਆਸਤੇ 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 ਦੋ ਦੀ ਹੈਬਿਟ ਜਿਹੜੀ ਵੱਖਰੀ ਵੱਖਰੀ ਹੈਗੀ ਬਰਾਬਰ ਹੋ ਹੀ ਜਾਊਗੀ ਤੇ ਮੇਰੀ ਤੇ ਇਹੀ ਰਾਏ ਹੈਗੀ ਵੀ ਹੁਣ ਇਹਨਾਂ ਨੂੰ ਆਪ ਵਿੱਚ ਜਿਹੜੀ ਐਡਜਸਟਮੈਂਟ ਹੀ ਕਰਨੀ ਚਾਹੀਦੀ ਆ ਉਹ ਕੱਲ ਨੂੰ ਕੀ ਕਰ ਦਊਗਾ ਦਿਲ ਚ ਡਰ ਕਾਹਨੂੰ ਰੱਖਦੀ ਇਹ ਆਪਣੇ ਵੱਲੋਂ ਉਹਨੂੰ ਕਵੇ ਵੀ ਠੀਕ ਆ ਪਰ ਰਲ ਕੇ ਚੱਲਣਾ ਬਈ ਬਾਕੀ ਦੂਸਰੇ ਨੂੰ ਕਿੱਦਾਂ ਬੰਨ ਸਕਦੀ ਵੀ ਕੱਲ ਨੂੰ ਆਹ ਨਾ ਕਰ ਦੇਵੇ ਠੀਕ ਨੇ ਆਪਣੇ ਵੱਲੋਂ ਨਾ ਕੋਈ ਪਹਿਲ ਕਰੇ ਮੇਰੇ ਦੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ ਓਕੇ ਜੀ ਬਹੁਤ ਉਹਨੂੰ ਪਹਿਲ ਨਹੀਂ ਕਰਨੀ ਚਾਹੀਦੀ ਇਹ ਆਪਣੇ ਵੱਲੋਂ ਰਲ ਕੇ ਉਹਦੇ ਨਾਲ ਉਹਨਾਂ ਸਹਿਯੋਗੀ ਬਣ ਕੇ ਚੱਲੇ ਗੱਲੀ ਗੱਲੀ ਸਮਝਾਵੇ ਭਜਾਵੇ ਠੀਕ ਨੇ ਔਰਤ ਬਹੁਤ ਕੁਛ ਕਰ ਸਕਦੀ ਹੁੰਦੀ ਆ ਤੇ ਆਪਣੇ ਵੱਲੋਂ ਪਹਿਲ ਨਾ ਕਰੇ ਜਿਹੜਾ ਪਹਿਲੇ ਦਾ ਮਨ ਡਰ ਪੈ ਗਿਆ ਉਹ ਆਹ ਕਰ ਦਊ ਉਹ ਕਦੋਂ ਕਰੂ ਕੀ ਉਹ ਬਾਅਦ ਦੀ ਗੱਲ ਨਾ ਬਹੁਤ ਪਹਿਲੋਂ ਕੋ ਆਪਣੇ ਮਨ ਚ ਡਰ ਬਣਾ ਕੇ ਬੈਠੀ ਆ ਜੀ ਬਿਲਕੁਲ ਬਿਲਕੁਲ ਇਹਦੇ ਇਹਨੂੰ ਇਹ ਨਹੀਂ ਸੋਚਣਾ ਚਾਹੀਦਾ ਹੁਣ ਤੇ ਜੋ ਹੋ ਗਿਆ ਜੋ ਮਹਾਰਾਜ ਨੇ ਲਿਖਿਆ ਸੀਗਾ ਇਹਨਾਂ ਦਾ ਸਹਿਯੋਗ ਬਣ ਗਿਆ ਹੁਣ ਤੇ ਰਲ ਕੇ ਹੀ ਚੱਲਣਾ ਚਾਹੀਦਾ ਤੇ ਮੈਂ ਦੇਖੀ ਰਹਿ ਦੂੰਗਾ ਥੈਂਕ ਯੂ ਸੋ ਮਚ ਗਿਆਨ ਸਿੰਘ ਜੀ ਹੋਰ ਦੇਖਦੇ ਆ ਸਾਰੇ ਕੀ ਕਹਿ ਰਹੇ ਨੇ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਬਲਵਿੰਦਰ ਬੋਲਦੀ ਹਾਂ ਹਾਂਜੀ ਹਾਂਜੀ ਦੱਸੋ ਸਵਾਗਤ ਹੈ ਦੱਸੋ ਕੀ ਕਹਿੰਦੇ ਹੋ ਪਹਿਲੀ ਗੱਲ ਤੇ ਆ ਵੀ ਜੇ ਉਹਨੇ ਦੂਸਰੀ ਵਾਰੀ ਕੀਤਾ ਹਾਂਜੀ ਹਾਂਜੀ ਸਾਰੇ ਤੁਹਾਡੀ ਗੱਲ ਸੁਣ ਰਹੇ ਨੇ ਫੋਨ ਤੇ ਬੋਲਦੇ ਰਹੋ ਹਾਂਜੀ ਜੇ ਪਹਿਲੀ ਗੱਲ ਜੇ ਕੀਤਾ ਹੈ ਤਾਂ ਫਿਰ ਉਹਦੇ ਨਾਲ ਐਡਜਸਟ ਹੋਣਾ ਪੈਣਾ ਹੈ ਨਹੀਂ ਤੇ ਫਿਰ ਬਹਿ ਕੇ ਉਹਦੇ ਨਾਲ ਗੱਲ ਕਰੇ ਕਈ ਵਾਰੀ ਇੱਦਾਂ ਹੁੰਦਾ ਹੈ ਕਰਦੇ ਨੇ ਆਦਮੀ ਕਰਦੇ ਜਿਵੇਂ ਉਹ ਸ਼ਰਾਬ ਸ਼ੁਭ ਇਕੱਠਾ ਕੇ ਬਹਿੰਦੇ ਨੇ ਕਰਦੇ ਨੇ ਜੇ ਉਹ ਨਹੀਂ ਬੋਲਦਾ ਚੱਲਦਾ ਨਹੀਂ ਕਈਆਂ ਦੀ ਸ਼ਰਾਬ ਵਧੀਆ ਹੁੰਦੀ ਕਈਆਂ ਦੀ ਮਾੜੀ ਹੁੰਦੀ ਤੇ ਉਹਨਾਂ ਨੂੰ ਜੇ ਦੂਸਰਾ ਇਹਨੇ ਸਟੈਪ ਲਿਆ ਤੇ ਇਹਨੂੰ ਥੋੜਾ ਜਿਹਾ ਤੇ ਨਾਲ ਹੋਣਾ ਪੈਣਾ ਨਾ ਨਾਲ ਜਾ ਪਿੱਛੇ ਕਰੇ ਪਾ ਕੇ ਆ ਤੇ ਪਿੱਛੇ ਗੱਲ ਕਰ ਲੇ ਜੇ ਤੀਜੀ ਕਾਤੇ ਨਾ ਕਰੇ ਅੱਗੇ ਪਿੱਛੇ ਪਿਆਰ ਨਾਲ ਉਹਨੂੰ ਕਵੇ ਵੀ ਥੋੜਾ ਮੈਨੂੰ ਇਹ ਨਹੀਂ ਚੰਗਾ ਲੱਗਦਾ ਥੋੜਾ ਸੁਧਰੋ ਤੁਸੀਂ ਸਵਾਰੋ ਆਪਣਾ ਆਪ ਤੇ ਮੈਂ ਵੀ ਸਵਾਰਨੀ ਹੈ ਜੀ ਜੀ ਠੀਕ ਹੈ ਕਹਿਣਾ ਤੇ ਪਏਗਾ ਹੀ ਨਾ ਹਾਂ ਬਹੁਤ ਵਧੀਆ ਕਿਉਂਕਿ ਇਹ ਜ਼ਰੂਰੀ ਹੈ ਕਿ ਇਸੇ ਤਰ੍ਹਾਂ ਚੱਲਣ ਨਾਲ ਨਹੀਂ ਕੁਝ ਆਪਣਾ ਐਕਸਪ੍ਰੈਸ ਤੇ ਕਰਨਾ ਪਏਗਾ ਹਾਂਜੀ ਹਾਂਜੀ ਬਹੁਤ ਵਧੀਆ ਜੀ ਲੈਟਸ ਲੈਟਸ ਸੀ ਹੋਰ ਕੀ ਕਹਿ ਰਹੇ ਨੇ ਤੁਸੀਂ ਵੀ ਕੁਝ ਹੋਰ ਸੋਚੋ ਤੇ ਜ਼ਰੂਰ ਕਾਲ ਕਰ ਸਕਦੇ ਹੋ ਦੁਬਾਰਾ ਹੈਲੋ ਹਾਂਜੀ ਬੇਟੇ ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ ਆਂਟੀ ਜੀ ਕੀ ਕਹਿੰਦੇ ਹੋ ਮੈਂ ਤੇ ਕਵਾਂਗੀ ਇੱਕ ਅੱਧੀ ਵਾਰੀ ਬੇਟੇ ਮੈਂ ਵਿਆਜ ਵੀ ਬੰਦ ਕਰਨਾ ਇੱਕ ਅੱਧੀ ਵਾਰੀ ਬੰਦਾ ਕਿਸੇ ਨੂੰ ਮਿਲਦਾ ਆਪਾਂ ਨੂੰ ਨਹੀਂ ਪਤਾ ਲੱਗਦਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਚਲੋ ਜੀ ਜਿਵੇਂ ਵੀ ਹੈ ਪਹਿਲੇ ਤੋਂ ਨਹੀਂ ਤੁਸੀਂ ਕਹਿੰਦੇ ਫਿਰ ਪੜ੍ਹੀ ਲਿਖੀ ਸੀ
ਦੋ ਬੱਚੇ ਸੀ, ਆਪਣੀ ਜੋਬ ਕਰਕੇ ਆਰਾਮ ਨਾਲ ਜ਼ਿੰਦਗੀ ਗੁਜ਼ਾਰ ਲੈਣੀ ਸੀ ਜ਼ਮਾਨੇ ਦੇ ਹਿਸਾਬ ਨਾਲ, ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ। ਜਦੋਂ ਬੰਦਾ ਅਨਪੜ੍ਹ ਹੋਵੇ ਉਹਨੂੰ ਕੁਛ ਨਹੀਂ ਆਉਂਦਾ, ਜੋ ਇੰਨੀ ਪੜ੍ਹੀ ਲਿਖੀ ਸੀ ਆਪਣੀ ਜੋ ਉਦੋਂ ਬੱਚੇ ਪਲ ਜਾਂਦੇ, ਅਤੇ ਜੇ ਆਪਣਾ ਮਾਇੰਡ ਬਣਾ ਕੇ ਕਿਸੇ ਦੇ ਕਹਿਣ 'ਤੇ ਕਰ ਹੀ ਲਿਆ ਹੈ, ਹੁਣ ਉਹਦੇ ਹਾਲਾਤ ਘਰ ਐਂ ਵੇਖੇ ਗਏ ਨਾ ਕਿਵੇਂ ਦਾ ਹੈ ਕਿਵੇਂ ਦਾ ਨਹੀਂ। ਇਹ ਤਾਂ ਤੁਸੀਂ ਇੱਕ ਵਾਰੀ ਕੁਸ਼ਚਨ ਪਹਿਲਾਂ ਵੀ ਕਿਸੇ ਹੋਰ ਦਾ ਲਿਆ ਸੀ ਵੀ ਬੰਦੇ ਇਕੱਠੇ ਕਰ ਲਈਆਂ ਸ਼ਰਾਬਾਂ ਪੀ ਲਈਆਂ, ਇਹ ਵੀ ਇੱਕ ਬੜੀ ਮਾੜੀ ਜਿਹੀ ਗੱਲ ਹੈ, ਚੰਗੀ ਨਹੀਂ ਹੈਗੀ, ਬੰਦਾ ਬਾਧਰ ਹੁੰਦਾ, ਆਪ ਨੂੰ ਵੀ ਬੜਾ ਕਾਲ ਪੈਂਦੀ ਹੈ। ਦੂਜੀ ਗੱਲ ਹੈ ਵੀ ਹੁਣ ਦਿਮਾਗ ਤੇ ਬੋਝ ਪਾਈਏ, ਸਿਹਤ ਨੂੰ ਖਰਾਬ ਕਰੀਏ, ਹਰ ਚੀਜ਼ ਹਰ ਟਾਈਮ ਉਸ ਚੀਜ਼ ਨੂੰ ਸੋਚੀ ਰੱਖੀਏ, ਤੇ ਜਿਹੜੇ ਡਿਵੋਰਸ ਨੇ ਉਹ ਤੈਨੂੰ ਮੈਂ ਦੱਸਿਆ ਸੀ ਕਿੰਨੀ ਮਾੜੀ ਗੱਲ ਹੈ। ਬਾਕੀ ਹੈਗਾ ਹੈ ਵੀ ਮੈਂ ਇਹ ਕਵਾਂਗੀ, ਜੇ ਤਾਂ ਉਹਨੂੰ ਬਹਿ ਕੇ ਸਮਝਾ ਸੁਲਝ ਕੇ ਵੀ ਆਪਾਂ ਇੰਨੇ ਗਸ਼ਤ ਘਰ ਨਹੀਂ ਆਉਣੇ ਚਾਹੀਦੇ, ਸ਼ਰਾਬ ਨਹੀਂ ਪੀਣੀ ਚਾਹੀਦੀ, ਆਪਾਂ ਬੱਚਿਆਂ ਦਾ ਧਿਆਨ ਦੇਈਏ, ਆਪਾਂ ਕਮਾ ਕੇ ਕੁਛ ਅੱਗੇ ਵਧੀਏ, ਜੇ ਤਾਂ ਉਹਦੇ ਦਿਮਾਗ 'ਚ ਪੈਂਦਾ ਤਾਂ ਠੀਕ ਹੈ, ਜੇ ਰੋਜ਼ ਦਾ ਕੀਤਾ ਇਹ ਤਾਂ ਫਿਰ ਇਹਨੂੰ ਕੁਛ ਸੋਚੇ ਸੋਚ ਲਵੇ, ਆਪਣੇ ਦਿਮਾਗ ਤੋਂ ਹੋਰ ਕੁਛ ਸੋਚ ਲਵੇ, ਪਰ ਇੰਨਾ ਜਿਹੜਾ ਨਾ ਹਰ ਵੇਲੇ ਸੋਚੀ ਜਾਣਾ ਐਂ ਹੋ ਗਿਆ ਹੋ ਗਿਆ, ਬਾਕੀ ਉਹਦੀ ਭਾਰੀ ਗਲਤੀ, ਕਦੀ ਬੰਦੇ ਇਸ ਕੰਟਰੀ 'ਚ ਇੰਨਾ ਨਹੀਂ ਇਕੱਠੇ ਕਰਨੇ ਚਾਹੀਦੇ, ਕਦੀ ਸ਼ਰਾਬਾਂ ਨਹੀਂ ਉਡਾਉਣੀਆਂ ਚਾਹੀਦੀਆਂ, ਜੇ ਪੀਣਾ ਤਾਂ ਬੰਦੇ ਥੱਕੇ ਆਏ ਨੇ, ਬੰਦਿਆਂ ਵਾਂ ਤਾਂ ਬਣੀ, ਇੱਕ ਅੱਧਾ ਪੈ ਘਰ ਪੀਓ, ਰੋਟੀ ਖਾ ਕੇ ਸੌਂ ਜਾਓ, ਇਹ ਹੈ ਤਾਂ ਗੱਲ ਖਰਾਬ। ਹੁਣ ਇਹਨੂੰ ਚਿੰਤਾ ਲੱਗ ਗਈ, ਚਿੰਤਾ ਜੀ ਖਬਰ ਆ, ਪਰ ਇਹ ਸਿਆਣੇ ਕਹਿ ਗਏ ਨੇ ਉਹ ਸੋਨਾ ਭੱਠ ਪਾਈਏ ਜਿਹੜਾ ਕੰਨ ਤੋੜੇ, ਇਹ ਹੈਗੀ ਹੁਣ ਕੰਨ ਤੋੜਨ ਵਾਲੀ ਗੱਲ, ਭੱਠ ਪੈ ਗਿਆ ਹੁਣ ਉਹ ਨਹੀਂ ਇਹਦੇ ਦਿਲ ਨੂੰ ਗੱਲ ਜਚੀ, ਹੈ ਨਾ। ਤੇ ਬਾਕੀ ਹੈਗਾ ਵੀ ਹੁਣ ਜਾਂ ਤਾਂ ਉਹ ਉਹਨੂੰ ਬਹਿ ਕੇ ਸਮਝਾਉਣ ਨਾਲ ਇੱਕ ਦਿਨ ਆਪਾਂ ਸਲਾਹ ਕਰਨੇ ਘਰ 'ਚ, ਕਿਸੇ ਕੰਧ ਨਾਲ ਕਰ ਰਹੀ ਜੋ ਤਾਂ ਫਿਰ ਵੀ ਹਸਬੈਂਡ ਬਣ ਗਿਆ, ਚਲੋ ਜੇ ਉਹਦੇ ਬੱਚੇ ਵੱਡੇ ਆ ਜਾਂਦੇ ਨਾ ਨੋ ਮਾਇੰਡ, ਕੋਈ ਨਹੀਂ ਮਾਇੰਡ ਕਰਦੀ, ਲੇਕਿਨ ਆਏ ਤੇ ਗਏ ਵਿਚਾਰੇ ਵੱਖਰੇ ਰਹਿੰਦੇ ਨੇ, ਉਹਨਾਂ ਦੀ ਕੋਈ ਇਹਨੂੰ ਉਹ ਨਹੀਂ ਹੈਗਾ। ਦੂਜੀ ਗੱਲ ਇੱਕ ਦੋ ਵਾਰ ਬੈਠੇ ਬਹਿ ਕੇ ਸਮਝਾਵੇ, ਨਹੀਂ ਤਾਂ ਫਿਰ ਉਹ ਸੋਨੇ ਵਾਲੀ ਗੱਲ ਹੀ ਹੈ, ਸਾਰੀ ਜ਼ਿੰਦਗੀ ਜੋ ਕੰਨਾਂ ਨੂੰ ਭੱਠ ਪਾਈ ਰੱਖਣਾ ਤੇ ਫਿਰ ਇਹਦੇ ਨਾਲ ਤਾਂ ਫਿਰ ਸੋਚ ਲੈਣਾ ਚੰਗਾ। ਸੁਦਰਸ਼ਨ ਭੈਣ ਜੀ ਦੀ ਗੱਲ ਸਿਆਣੀ ਹੈ ਵੀ ਰੋਜ਼ ਦੇ ਕੁੜੱਪ ਨਾਲੋਂ ਤਾਂ ਫਿਰ ਇੱਕ ਪਾਸਾ ਘੁੱਟ ਕੌੜਾ ਭਰ ਹੀ ਲਈਏ ਚੰਗਾ, ਉਹਦੇ ਬੱਚੇ ਪਾਲ ਲਾਂਗੇ ਆਰਾਮ ਨਾਲ ਬਹਿ ਕੇ ਕਮਾ ਕੇ, ਫਿਰ ਹੋਰ ਹੁਣ ਕੀ ਕਰੀਏ, ਜਦੋਂ ਸੁਧਰ ਜਾਵੇ ਉਹਦੀ ਗਲਤੀ ਬਹੁਤ ਭਾਰੀ ਗਲਤੀ ਹੈ, ਅਸੀਂ ਵੇਖੇ ਨੇ ਅੱਖਾਂ ਕਈਆਂ ਨੂੰ, ਹਰ ਵੇਲੇ ਲੇਡੀ ਜਿਹੜੀ ਨਾ ਦਿਮਾਗ 'ਤੇ ਬੋਝ ਪਾਉਂਦੀ ਬੇਟਾ, ਵੇ ਇੱਕ ਬੰਦਾ ਇਸ ਤਰ੍ਹਾਂ ਕਰੇ ਉਹ ਫਿਰ ਕਾਹਦਾ ਸਿਆਣਾ ਆਇਆ, ਦੋ ਬੱਚੇ ਤੇਰੇ ਉੱਧਰ ਫਿਰਦੇ, ਦੋ ਤਿੰਨ ਹੋਰ ਮਿਲ ਗਏ ਨੇ, ਅਤੇ ਤੂੰ ਦੁਨੀਆਂ ਇਕੱਠੀ ਕਰਕੇ ਸ਼ਰਾਬਾਂ ਉਡਾਏ ਤਾਂ ਫਿਰ ਅਗਲੀ ਤਾਂ ਮਾਇੰਡ ਕਰੇਗੀ, ਉਹਦੇ ਦਿਮਾਗ 'ਤੇ ਤਾਂ ਬੋਝ ਆਏਗਾ। ਮੈਂ ਤਾਂ ਇਹ ਕਹਾਂਗੀ ਉਹਦਾ ਸੋਚੇ, ਉਹਨੂੰ ਬਹਿ ਕੇ ਦੋ ਚਾਰ ਵਜੇ ਸਮਝਾਏ, ਨਹੀਂ ਤਾਂ ਫਿਰ ਉਹ ਸੋਨੇ ਵਾਲੀ ਗੱਲ ਹੀ ਕਰੋ, ਫਿਰ ਸਾਰੀ ਜ਼ਿੰਦਗੀ ਹਾਠ ਨਹੀਂ ਲਿਆ ਜਾਂਦਾ, ਜ਼ਿੰਦਗੀ ਬਰਬਾਦ, ਦਿਮਾਗ 'ਤੇ ਬੋਝ, ਬਿਮਾਰੀਆਂ, ਸਿਹਤ ਖਰਾਬ, ਉਹਦੇ ਨਾਲ ਤਾਂ ਮਿੱਸੀ ਰੋਟੀ ਬਣਾ ਕੇ ਦੋ ਖਾ ਲੇ ਕਰੇਗੀ ਅਤੇ ਬੱਚੇ ਪਾ ਲਈ ਤਾਂ ਉਹੀ ਚੰਗੇ। ਬਹੁਤ ਵਧੀਆ ਆਂਟੀ ਜੀ, ਇੱਕ ਛੋਟੀ ਜਿਹੀ ਬ੍ਰੇਕ ਦਾ ਟਾਈਮ ਹੈ, ਵਾਪਸ ਹਾਜ਼ਰ ਹੁੰਦੇ ਹਾਂ ਜਲਦੀ, ਤੁਸੀਂ ਕਿਤੇ ਨਾ ਜਾਇਓ। ਸਾਰਿਆਂ ਦਾ ਫਿਰ ਸਵਾਗਤ ਹੈ, ਲੈਟਸ ਸੀ ਸਾਰੇ ਹੋਰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਹੈਲੋ, ਸੁਰਜੀਤ ਜੀ ਗੱਲਾਂ ਕਿਤੇ ਹੋਰ ਲੱਗੇ ਹੋਏ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਰਮਿੰਦਰ ਜੀ, ਕੀ ਕਹਿੰਦੇ ਹੋ, ਥੈਂਕ ਯੂ ਫੋਰ ਕਾਲਿੰਗ। ਹਾਂ ਮੈਂ ਕਹਿੰਦੀ ਹਾਂ ਕਿ ਹਾਲੇ ਟਾਈਮ ਕਿੰਨਾ ਹੋਇਆ ਵਿਆਹ ਨੂੰ, ਸਿਰਫ 1.5 ਸਾਲ ਜੀ, ਥੋੜਾ ਟਾਈਮ ਦਵੇ। ਐਕਚੁਅਲੀ ਜੋ ਮੈਂ ਫੀਲ ਕਰ ਰਹੀ ਹਾਂ ਕਿ ਉਹਦੇ ਮਨ 'ਚ ਗਿਲਟ ਆ ਗਿਆ ਹੈ ਕਿ ਹੀ ਇਜ਼ ਓਲਡਰ ਟੂ ਮੀ, ਐਂਡ ਫਰੋਮ ਇਨਰ ਆਫ ਹਰ ਹਾਰਟ ਉਹ ਉਹਨੂੰ ਲਾਈਕ ਨਹੀਂ ਕਰ ਰਹੀ, ਅਤੇ ਉਹਨੂੰ ਕੰਪਲੈਕਸ ਆ ਗਿਆ ਕਿ ਮੈਨੂੰ ਇਹ ਨਹੀਂ ਕਰਨਾ ਚਾਹੀਦਾ, ਕੋਈ ਇਫੈਕਟ ਨਹੀਂ ਪੈਂਦਾ। ਨਾਓ ਵਾਂਟਸ ਡਿਸਾਈਡਡ ਯੂ ਆਰ ਓਲਡਰ ਦਾ ਵੀ ਇੰਨਾ ਜ਼ਿਕਰ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਕਿੰਨੇ ਓਲਡਰ ਹੈ, ਓਲਡਰ ਦਾ ਜ਼ਿਕਰ ਨਹੀਂ ਕੀਤਾ ਉਹਨਾਂ ਨੇ। ਅੱਛਾ ਚਲੋ ਵਟ ਐਵਰ, ਉਹਨੂੰ ਅਗਰ ਲੱਗ ਰਿਹਾ ਕਿ ਸਾਡਾ ਲਾਈਫ ਸਟਾਈਲ ਡਿਫਰੈਂਟ ਹੈ, ਓਕੇ, ਤੇ ਇਹ ਵੀ ਆਪਣਾ ਲਾਈਫ ਸਟਾਈਲ ਡਿਫਰੈਂਟ ਕਰ ਸਕਦੀ ਹੈ ਥੋੜਾ ਜਿਹਾ, ਅਗਰ ਉਹ ਪਾਰਟੀਸ ਕਰਦਾ ਹੈ ਤੂੰ ਆਪਣੇ ਫਰੈਂਡ ਸਰਕਲ ਨੂੰ ਬੁਲਾ, ਇੰਜੋਏ ਯੋਰ ਪਾਰਟੀ ਵਿਦ ਯੋਰ ਓਨ ਫਰੈਂਡਸ ਟੂ, ਕਰ ਸਕਦੀ ਹੈ। ਦੇਖੋ ਜ਼ਿੰਦਗੀ ਹੈ, ਥੋੜੀ ਜਿਹੀ ਐਡਜਸਟਮੈਂਟ ਕਰਨੀ ਪੈਂਦੀ ਹੈ, ਕਹਿੰਦੇ ਨਾ ਹੈਗਾ ਕੁਛ ਖੋ ਕਰ ਪਾਉਣਾ ਹੈ ਔਰ ਕੁਛ ਪਾ ਕਰ ਖੋਣਾ ਹੈ, ਥੋੜੀ ਜਿਹੀ ਐਡਜਸਟਮੈਂਟ ਕਰਕੇ ਦੇਖੇ। ਮੈਂ ਨਹੀਂ ਕਹਿੰਦੀ ਕਿ ਉਹ ਆਪਣੀ ਵੀ ਉਹਨੂੰ ਨਹੀਂ ਪਸੰਦ ਕਰਦੀ, ਉਹਦੇ ਨਾਲ ਹੀ ਕੁੱਟ ਕੁੱਟ ਕੇ ਜਿਹੜਾ, ਨਹੀਂ ਥੋੜਾ ਟਾਈਮ ਦਵੇ ਜੀ, ਬਿਲਕੁਲ। ਜੇ ਉਹਦੇ ਦਿਮਾਗ 'ਚ ਕੰਪਲੈਕਸ ਹੈ ਕਿ ਹੀ ਮੇ ਨਾਟ ਡਾਈਵੋਰਸ ਮੀ, ਉਹ ਨਹੀਂ ਕਰੇਗਾ, ਹੀ ਇਜ਼ ਗੈਟਿੰਗ ਓਲਡਰ ਟੂ, ਬਾਰ ਬਾਰ ਤੇ ਉਹ ਵੀ ਨਹੀਂ ਕਰੇਗਾ ਨਾ ਕਿ ਮੈਂ ਇੱਕ ਨੂੰ ਛੱਡ ਕੇ ਦੂਜੇ ਨਾਲ ਕਰਾਂ। ਸੋ ਥੋੜਾ ਜਿਹਾ ਇਤਮਾਨ ਰੱਖੇ, ਐਡਜਸਟ ਕਰੇ, ਉਹ ਪਾਰਟੀਆਂ ਕਰਦਾ, ਇਹ ਪਾਰਟੀ 'ਚ ਆਪਣੇ ਫਰੈਂਡ ਨੂੰ ਬੁਲਾਵੇ, ਆਪਣੇ ਆਪ ਨੂੰ ਅਟੈਂਸ਼ਨ ਡਾਇਵਰਟ ਕਰੇ, ਸੋਸ਼ਲ ਮੀਡੀਆ ਨਾਲ ਜੁੜੇ,
ਟਾਈਮ ਪਾਸ ਬੜਾ ਈਜ਼ੀਲੀ ਹੋ ਜਾਂਦਾ ਹੈ। ਹੀ ਇਜ਼ ਲਵਿੰਗ ਹਸਬੈਂਡ, ਲਵਿੰਗ ਮਤਲਬ ਬੱਚਿਆਂ ਨਾਲ ਪਿਆਰ ਕਰਦਾ ਹੈ। ਉਹਨੂੰ ਤਾਂ ਕੋਈ ਟੈਨਸ਼ਨ ਨਹੀਂ ਹੈ ਨਾ ਘਰ ਵਿੱਚ, ਇਨਕਮ ਪ੍ਰੋਪਰ ਹੈ ਉਹਨੂੰ, ਕੋਈ ਟੈਨਸ਼ਨ ਨਹੀਂ ਹੈ, ਸਿਰਫ ਇਹਨੂੰ ਲਾਈਫ ਸਟਾਈਲ ਦਾ ਇਹਨੂੰ ਪ੍ਰੋਬਲਮ ਹੈ। ਬਿਲਕੁਲ ਸਹੀ, ਇੰਜ ਲੱਗਦਾ ਹੈ ਕਿ ਥੋੜ੍ਹੀ ਜਿਵੇਂ ਨਾ ਐਂਗਜ਼ਾਈਟੀ ਜੀ ਹੈ ਮੈਨੂੰ, ਜੋ ਸਮਝ ਆਈ ਕਿ ਇਟਸ ਐਂਗਜ਼ਾਈਟੀ ਟੂਵਰਡਸ ਇੱਕ ਜਰਨਲ ਜੀ ਨਹੀਂ ਹੋ ਜਾਂਦੀ ਕਿ ਐਜ਼ ਇਫ ਜਦੋਂ ਤੁਸੀਂ ਸੈਕਿੰਡ ਬਹੁਤ ਸੋਚ ਸੋਚ ਕੇ ਬਹੁਤ ਕਹੇ ਅਤੇ ਬਾਰ ਬਾਰ ਸੋਚਿਆ ਹੋਣਾ ਜਿਸ ਅਤੇ ਉਹ ਤੁਸੀਂ ਸਟੈਪ ਲਿਆ ਅਤੇ ਉਹ ਐਗਜੈਕਟਲੀ ਉਹ ਨਹੀਂ ਹੋਇਆ ਜੋ ਐਕਸਪੈਕਟ ਕਰ ਰਹੇ ਸੀ, ਐਂਡ ਦੈਨ ਇੱਕ ਫੀਅਰ ਕਿ ਸੈਕਿੰਡ ਮੈਰਿਜ ਫਸਟ ਮੈਰਿਜ ਵਿੱਚ ਵੀ ਇੰਜ ਹੋ ਸਕਦਾ ਹੈ। ਐਗਜ਼ੈਕਟਲੀ ਬਿਲਕੁਲ, ਹਾਂਜੀ ਹੋ ਸਕਦਾ ਹੈ। ਇਹ ਦਿਮਾਗ 'ਚੋਂ ਕਰ ਦੇਵੇ ਕਿ ਲੋਕੀ ਕੀ ਕਹਿਣਗੇ, ਫੋਰਗੈਟ ਦੈਟ, ਟਰਾਈ ਟੂ ਐਡਜਸਟ, ਐਡਜਸਟਮੈਂਟ ਹੁੰਦੀ ਹੈ, ਵੈਲ ਐਂਡ ਗੁੱਡ, ਮੇਰਾ ਖਿਆਲ ਹੈ ਕਿ ਹੋਏਗੀ, ਕਿਉਂਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਬੰਦਾ ਚੇਂਜ ਕਰੇ, ਥੋੜ੍ਹਾ ਉਹਨੂੰ ਵੀ ਚੇਂਜ ਕਰਾਏ। ਸੀ ਜੇ ਤੁਸੀਂ ਥੋੜ੍ਹਾ ਜਿਹਾ ਪਰਟੀਕੁਲਰ ਕੇਅਰਫੁਲ ਹੋਵੋਗੇ, ਲਵਿੰਗ ਹੋਵੋਗੇ, ਤੇ ਦੂਜਾ ਵੀ ਫਿਰ ਅੱਗੋ ਤੁਹਾਨੂੰ ਰਿਸਪਾਂਸ ਵਿੱਚ ਉਹ ਜਿਹਾ ਐਨਵਾਇਰਮੈਂਟ ਦੇਗਾ ਜੀ। ਬਿਲਕੁਲ, ਹਾਂ, ਥੋੜਾ ਜਿਹਾ ਟਾਈਮ ਦੇ ਕੇ ਦੇਖੇ, ਦੇਖਦੀ ਹੈ, ਨਹੀਂ ਹੁੰਦਾ ਤੇ ਡੋਂਟ ਸਪਾਇਲ ਆਵਰ ਲਾਈਫ। ਇਹ ਨਹੀਂ ਮੈਂ ਕਹਾਂਗੀ ਕਿ ਉਹਦੇ ਨਾਲ ਜੁੜ ਕੇ ਬੈਠੇ ਰਵੇ, ਥੋੜਾ ਜਿਹਾ ਟਾਈਮ ਦੇ ਕੇ ਦੇਖੇ, ਹੋਰ ਜ਼ਰੂਰ ਹੋਏਗੀ ਐਡਜਸਟਮੈਂਟ, ਨਹੀਂ ਹੋਏਗੀ ਦੈਨ ਸੀ ਅਦਰ ਵੇ ਜੀ। ਬਿਲਕੁਲ ਬਿਲਕੁਲ, ਮੈਨੂੰ ਨਾ ਥੈਂਕ ਯੂ ਸੋ ਮਚ। ਬਿਲਕੁਲ, ਕੁਛ ਹੋਰ ਵੀ ਧਿਆਨ ਆਏ ਤੇ ਕਿ ਕਈ ਆਪਣੇ ਪੁਰਾਣੇ ਵਿਊਅਰਸ ਵੀ ਯਾਦ ਆ ਰਹੇ ਨੇ। ਇੱਕ ਵਿਊਅਰ ਕਰਦੇ ਸੀ, ਕਹਿੰਦੇ ਕਿ ਡੋਂਟ ਇਨਵਾਈਟ ਦ ਟ੍ਰਬਲ ਬਿਫੋਰ ਇਟ ਇਜ਼ ਦੇਅਰ। ਯੂ ਨੋ, ਇੱਕ ਚੀਜ਼ ਅਸੀਂ ਸੋਚਣਾ, ਇੱਕ ਇਮੈਜਿਨ ਕਰਨਾ, ਔਰ ਲੱਗ ਹੀ ਰਿਹਾ ਜਿਵੇਂ ਹਰਮਿੰਦਰ ਜੀ ਕਹਿ ਰਹੇ ਨੇ ਕਿ ਇੰਨੀ ਵੱਡੀ ਗੱਲ ਨਹੀਂ ਹੈ, ਸੈਕਿੰਡ ਕਰਕੇ ਐਂਗਜ਼ਾਇਟੀ ਵਧੀ ਜ਼ਰੂਰ ਹੋਈ ਹੈ। ਇੱਕ ਇਨਸਿਕਿਉਰਿਟੀ, ਇੱਕ ਵੈਸੇ ਹੀ ਇਸ ਏਜ ਦੇ ਵਿੱਚ ਸਭ ਕੁਛ ਚੰਗਾ ਚੱਲ ਰਿਹਾ ਹੋਏ ਨਾ, ਐਜ਼ ਯੂ ਆਰ ਗਰੋਇੰਗ ਓਲਡਰ, ਤੁਹਾਡੀ ਫਿਜ਼ੀਕਲ ਕਪੈਸਿਟੀ ਘੱਟਦੀ ਹੈ, ਤੁਸੀਂ ਦੇਅਰ ਆਰ ਹਾਰਮੋਨਲ ਚੇਂਜਿਸ ਵਿਚ ਹੈਵ ਸਟਾਰਟਡ ਕਮਿੰਗ, ਯੂ ਦੇਅਰ ਸੋ ਮੈਨੀ ਥਿੰਗਸ ਵਿਚ ਆਰ ਕਮਿੰਗ ਐਨੀ ਵੇਜ਼, ਔਰ ਉੱਪਰੋਂ ਅਗਰ ਤੁਸੀਂ ਸਿਚੁਏਸ਼ਨਲ ਜਾਂ ਕਹਿ ਲਓ ਮੈਰਿਜ ਦੀਆਂ ਸਿਚੁਏਸ਼ਨਸ ਕਰਕੇ ਬਹੁਤ ਸਾਰਾ ਕੁਛ ਬਦਲ ਗਿਆ, ਘਰ ਬਦਲ ਗਿਆ, ਬੱਚੇ ਹੋਰ ਆ ਗਏ ਇਸ ਉਮਰ ਦੇ ਵਿੱਚ, ਹੋਰ ਤੁਹਾਡੇ ਨਵੇਂ ਰਿਸ਼ਤੇਦਾਰ ਹੋ ਗਏ, ਸੋ ਬੜੇ ਵੱਡੇ ਵੱਡੇ ਚੇਂਜਿਸ ਨੇ ਜਿਹੜੇ ਕਿ ਸ਼ਾਇਦ ਯੂ ਨੋ ਤੁਹਾਨੂੰ ਓਵਰਵੈਲਮਿੰਗ ਲੱਗ ਸਕਦੇ ਨੇ ਇਸ ਟਾਈਮ 'ਤੇ। ਸੋ ਇੱਕ ਉਹ ਚੀਜ਼ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖ ਕੇ ਇੱਕ ਯੂ ਨੋ ਇਹ ਚੀਜ਼ ਕਰਨਾ ਕਿ ਪਸੰਦ ਨਹੀਂ, ਮੈਨੂੰ ਲੱਗਦਾ ਇੱਕ ਆਪਣੇ ਆਪ ਨੂੰ ਇਹ ਮੌਕਾ ਦੇਣਾ ਕਿ ਫਾਲ ਇਨ ਲਵ ਅਗੇਨ, ਯੂ ਨੋ ਅਲਾਓ ਯੋਰ ਸੈਲਫ, ਆਪਣੇ ਆਪ ਨੂੰ ਇਜਾਜ਼ਤ ਦਿਓ ਕਿ ਤੁਸੀਂ ਭੁੱਲ ਜਾਓ ਕਿ ਦੂਜੇ ਵਿਆਹ 'ਚੋਂ ਭੁੱਲ ਜਾਓ ਕਿ ਯੂ ਨੋ ਆਈ ਐਮ ਸ਼ੋਰ ਜੋ ਦੋ ਤਿੰਨ ਮੀਟਿੰਗਸ ਹੋਈਆਂ ਜਿਸ ਤਰ੍ਹਾਂ ਗਿਆਨ ਸਿੰਘ ਜੀ ਨੇ ਵੀ ਕਿਹਾ, ਕੁਛ ਤਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾ ਜਿਹੜਾ ਤੁਸੀਂ ਇਹ ਸਟੈਪ ਲਿਆ, ਸੋ ਰਿਮੈਂਬਰ ਦੈਟ। ਐਂਡ ਦੈਨ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਹਰਮਿੰਦਰ ਜੀ ਨੇ ਵੀ ਕਿਹਾ ਕਿ ਬੱਚਿਆਂ ਨਾਲ ਉਹ ਠੀਕ ਹੈ, ਤੁਹਾਨੂੰ ਵੀ ਯੂ ਡੋਂਟ ਲਾਈਕ ਕਿ ਹੀ ਵਾਂਟਸ ਟੂ ਮੱਚ ਸੈਕਸ, ਬਟ ਦੈਟ ਸ਼ੋਜ਼ ਦੈਟ ਹੀ ਵਾਂਟਸ ਯੂ, ਹੀ ਨੀਡਸ ਯੂ, ਉਹਨੂੰ ਉਸ ਤਰ੍ਹਾਂ ਲੈ ਕੇ ਦੇਖੀਏ। ਸੋ ਆਪਣੇ ਆਪ ਨੂੰ ਵੀ ਪੂਰੀ ਤਰ੍ਹਾਂ ਇੱਕ, ਅਸੀਂ ਪਹਿਲਾ ਵਿਆਹ ਹੋਏ, ਦੂਜਾ ਹੋਏ, ਜੋ ਮਰਜ਼ੀ ਹੋਏ, ਰਿਸ਼ਤੇ ਯੂ ਨੋ ਰਿਲੇਸ਼ਨਸ਼ਿਪ ਹੋਏ, ਡੇਟਿੰਗ ਹੋਏ, ਤੁਸੀਂ ਅਗਰ ਬਾਕਸ ਵਿੱਚ ਪਾ ਲਓ ਕਿ ਮੇਰੀ ਜ਼ਿੰਦਗੀ ਕੀ ਹੋਣ ਵਾਲੀ ਹੈ, ਅਗਲਾ ਬੰਦਾ ਕੀ ਹੋਣ ਵਾਲਾ ਹੈ, ਔਰ ਉਸ ਤੋਂ ਜਦੋਂ ਥਿਰਕਦਾ, ਜਦੋਂ ਉਸ ਬਾਕਸ ਵਿੱਚ ਨਹੀਂ ਪੈਂਦਾ, ਤਾਂ ਇੱਕ ਤਰ੍ਹਾਂ ਨਾਲ ਕਈ ਵਾਰੀ ਅਸੀਂ ਨਹੀਂ ਰਿਐਕਟ ਠੀਕ ਕਰਦੇ ਕਿ ਨਹੀਂ ਹਾਏ ਇਹ ਕੀ ਹੋ ਗਿਆ, ਮੈਂ ਇਹ ਤਾਂ ਨਹੀਂ ਸੋਚਿਆ ਸੀ, ਕਿਤੇ ਕੌਨਸ਼ੀਅਸ ਲੈਵਲ 'ਤੇ ਤੁਸੀਂ ਐਡਜਸਟ ਨਹੀਂ ਕਰ ਰਹੇ ਹੁੰਦੇ। ਸੋ ਉਹਨੂੰ ਜਰਾ ਜ਼ਰੂਰ ਦੇਖ ਕੇ ਦੇਖੋ ਕਿ ਵਟ ਐਵਰ ਇਟ ਇਜ਼, ਉਹਨੂੰ ਪਿਆਰ ਕਰਕੇ ਦੇਖੋ, ਵਟ ਐਵਰ ਲਾਈਫ, ਵਟ ਐਵਰ ਦ ਪਰਸਨ, ਉਸ ਚੀਜ਼ ਨੂੰ ਇੱਕ ਪੋਜ਼ਿਟਿਵਿਟੀ ਨਾਲ ਦੇਖੋ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ, ਲੈਟ ਵਿਲ ਟੇਕ ਮੋਰ ਕਾਲਸ, ਯੂ ਡੋਂਟ ਗੋ ਐਨੀਵੇਅਰ। ਵੈਲਕਮ ਬੈਕ, ਜ਼ਰੂਰ ਲੈਟ ਸੀ ਹੋਰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਹਾਂਜੀ, ਹੈਲੋ ਅਰਵਿੰਦ ਜੀ, ਸਤਿ ਸ਼੍ਰੀ ਅਕਾਲ ਸੁਰਜੀਤ ਜੀ। ਹਾਂਜੀ, ਬਹੁਤ ਦੇਰ ਬਾਅਦ ਤੁਹਾਡੇ ਨਾਲ ਗੱਲ ਹੋਈ ਹੈ। ਠੀਕ ਹੋ ਤੁਸੀਂ? ਸਭ ਵਧੀਆ। ਹਾਂਜੀ, ਠੀਕ ਠਾਕ ਆ, ਬਸ ਬੈਠੇ ਆ, ਥੋੜਾ ਸ਼ੋਅ ਦੇਖਦੇ ਆ। ਬਹੁਤ ਵਧੀਆ ਜੀ, ਇੰਜੇ ਹੀ ਪਿਆਰ ਭੇਜਦੇ ਰਿਹਾ ਕਰੋ, ਸਮਾਂ ਸਾਡੇ ਕੋਲ ਘੱਟ ਹੈ, ਦੱਸੋ ਕੁਝ ਖਾਸ ਕਹੋਗੇ ਅੱਜ? ਹਾਂਜੀ, ਮੈਂ ਤਾਂ ਇਹ ਕਹੂੰਗੀ ਕਿ ਉਹ ਕੁੜੀ ਨੂੰ ਕਹੋ ਕਿਤੇ ਨਾ ਜਾਵੇ, ਉਹ ਸੋਚਣ ਦੀ ਲੋੜ ਨਹੀਂ, ਚੁੱਪ ਕਰਕੇ ਆਪਦਾ ਇੱਥੇ ਬੈਠੇ ਕੰਮ ਕਰੇ। ਜਿਹੜਾ ਉਹਦਾ ਘਰ ਆ, ਸ਼ਰਾਬੀ ਤਾਂ ਹੁੰਦੇ ਹੀ ਹੁੰਦੇ ਆ, ਕਈ ਸ਼ਰਾਬ ਪੀ ਲੈਂਦੇ, ਮਾੜੀ ਮੋਟੀ ਪੀ ਲੈਂਦੇ, ਕੋਈ ਗੱਲ ਨਹੀਂ, ਕੀ ਕਹੂੰਗੀ ਬੇਟਾ? ਠੀਕ ਹੈ ਨਾ? ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਤੇ ਕੋਈ ਗੱਲ ਨਹੀਂ, ਪਰਮਾਤਮਾ ਚੜ੍ਹਦਿਆਂ ਕਲਾਂ 'ਚ ਰੱਖੂਗਾ, ਪਰਮਾਤਮਾ ਬਾਬੇ ਨਾਨਕ ਦਾ ਜਾਪ ਕਰਿਆ ਕਰੇ, ਆਈ ਬਾਬਾ ਨਾਨਕਾ ਜਾਈ ਬਾਬਾ ਨਾਨਕਾ, ਖੁਸ਼ੀ ਗੱਲ ਆਈ ਬਾਬਾ ਨਾਨਕਾ। ਬਹੁਤ ਵਧੀਆ, ਥੈਂਕ ਯੂ ਸੋ ਮਚ ਸੁਰਜੀਤ ਜੀ।
ਐਕਚੁਅਲੀ ਉਹ ਹੀ ਕਿ ਇਹ ਨਹੀਂ ਕਿ ਪੀਂਦੇ ਹੁੰਦੇ ਆ ਉਹਨੂੰ ਇਗਨੋਰ ਕਰ ਦਿਉ, ਬਟ ਯੂ ਨੋ ਮੈਨੂੰ ਇੰਝ ਧਿਆਨ ਆ ਰਿਹਾ ਕਿ ਕੋਈ ਚੀਜ਼ ਹੈਗੀ ਆ, ਔਰ ਮੇਰੀ ਹੁਣੇ ਥੋੜ੍ਹੀ ਜਿਹੀ ਗੱਲ ਵੀ ਹੋਈ ਟੈਕਸਿੰਗ ਕਰਕੇ ਉਹਨਾਂ ਨਾਲ, ਕਿ ਸ਼ਾਇਦ ਕੁਛ ਇਹਨਾਂ ਦਾ ਉਹਨਾਂ ਨੂੰ ਪਿਛਲੇ ਹਸਬੈਂਡ ਦਾ ਯਾਦ ਕਰਾਉਂਦਾ, ਜਿਹੜਾ ਉਹਨਾਂ ਨੂੰ ਡਰਾਉਂਦਾ। ਉਹ ਵੀ ਪੀਂਦੇ ਸੀ, ਬਹੁਤ ਬਹੁਤ ਜ਼ਿਆਦਾ ਪੀਂਦੇ ਸੀ, ਔਰ ਉਹ ਪੀਣ ਤੋਂ ਬਾਅਦ ਜਿਹੜਾ ਪ੍ਰੋਬਲਮ ਕ੍ਰੀਏਟਸ ਕਰਦੇ ਸੀ ਉਹ ਇਹਦੇ ਵਿੱਚ ਕੁਛ ਨਹੀਂ ਹੈ, ਪਰ ਸਮਹਾਓ ਉਹ ਰੋਜ਼ ਦਾ ਪੀਣਾ, ਔਰ ਫਿਰ ਇਹਨਾਂ ਦਾ ਫੀਅਰ ਕਿ ਉਹ ਵਧੇਗਾ, ਔਰ ਮੈਂ ਇਹਨੂੰ ਕਿਸ ਤਰ੍ਹਾਂ ਰੋਕਾਂ ਨਾ ਰੋਕਾਂ, ਕਿਉਂਕਿ ਇਹਨਾਂ ਨੂੰ ਇਹ ਵੀ ਲੱਗ ਰਿਹਾ ਕਿ ਮੈਂ 1.5 ਸਾਲ ਤੋਂ ਪਹਿਲੇ ਨਹੀਂ ਸ਼ੋਅ ਕੀਤਾ ਕਿ ਮੈਨੂੰ ਇਹ ਪ੍ਰੋਬਲਮ ਹੈ। ਸੋ ਹੁਣ ਕਹਾਂਗੀ ਤਾਂ ਲਾਈਕ ਉਸੀ ਤਰ੍ਹਾਂ ਮੈਨੂੰ ਸ਼ਾਇਦ ਢਾਲਣਾ ਪਏਗਾ ਆਪਣੇ ਆਪ ਨੂੰ ਕਿ ਜੋ ਹੈ ਸੋ ਠੀਕ ਹੈ। ਨਹੀਂ, ਬੈਠ ਕੇ ਜ਼ਰੂਰ ਗੱਲ ਕਰੋ, ਔਰ ਆਪਣੀ ਜਿਹੜੀ ਵੀ ਫੀਅਰਸ ਹੈ ਨਾ ਕਿ ਹਾਂ ਮੇਰੇ ਪਹਿਲੇ ਇੰਝ ਸੀਗਾ ਤਾਂ ਸ਼ਾਇਦ ਮੈਂ ਜ਼ਿਆਦਾ ਡਰ ਰਹੀ ਹਾਂ, ਤੁਸੀਂ ਸ਼ਾਇਦ ਜ਼ਿਆਦਾ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਬਟ ਮੈਂ ਇਸ ਤਰ੍ਹਾਂ ਜ਼ਰੂਰ ਲੈ ਰਹੀ ਹਾਂ। ਸੋ ਇਹ ਚੀਜ਼ ਕਹਿਣੀ ਬੜੀ ਜ਼ਰੂਰੀ ਹੈ, ਔਰ ਕਮਿਊਨੀਕੇਸ਼ਨ ਦੇ ਬਿਨਾਂ ਤਾਂ ਵਾਕਈ ਕੁਛ ਨਹੀਂ ਹੈ। ਐਂਡ ਇੱਕ ਹੋਰ ਜਿਹੜਾ ਬਹੁਤ ਵਧੀਆ ਟਿਪ, ਜਿਹੜਾ ਹਰ ਚੀਜ਼ 'ਚ ਮੈਨੂੰ ਲੱਗਦਾ ਹੈ ਕਿ ਕੰਮ ਆਉਂਦਾ, ਜਦੋਂ ਤੁਸੀਂ ਕਿਤੇ ਸਟੱਕ ਜੇ ਫੀਲ ਕਰਦੇ ਹੋ, ਯੂ ਨੋ ਡਿਪਰੈਸ਼ਨ ਐਂਡ ਫਰਸਟ੍ਰੇਸ਼ਨ ਟੁਗੈਦਰ, ਤਾਂ ਇਹ ਬਲੈਸਿੰਗਸ ਨੂੰ ਕਾਊਂਟ ਕਰਨਾ ਬਹੁਤ ਕੰਮ ਆਉਂਦਾ, ਉਹਨਾਂ ਨੂੰ ਕਨਵੇ ਕਰਨਾ ਬਹੁਤ ਜ਼ਰੂਰੀ ਹੈ। ਉਸ ਥੰਮ ਯੂ ਨੋ ਬਹੁਤ ਇੰਪੋਰਟੈਂਟ ਹੈ ਸਭ ਚੀਜ਼, ਇਹ ਨਹੀਂ ਕਿ ਹਾਂ ਇਹਦੇ 'ਚ ਇੰਜੀ ਰਹਿ, ਉਹਨਾਂ ਨੂੰ ਸ਼ੇਅਰ ਕਰਨਾ ਕਿ ਮੈਂ ਇੰਝ ਫੀਲ ਕਰ ਰਹੀ ਹਾਂ, ਮੈਨੂੰ ਨਹੀਂ ਪਤਾ ਕਿਉਂ, ਮੈਂ ਹੋ ਸਕਦਾ ਪੁਰਾਣੇ ਐਕਸਪੀਰੀਅੰਸ ਕਰਕੇ ਇੰਝ ਫੀਲ ਕਰ ਰਹੀ ਹਾਂ, ਪਰ ਮੈਂ ਬਹੁਤ ਐਂਸ਼ੀਅਸ ਹਾਂ ਕਿ ਸਾਡਾ ਜਿਹੜਾ ਅਸੀਂ ਦੋਨੋਂ ਇਸ ਚੀਜ਼ 'ਚ ਬੜੇ ਫਰਕ ਹਾਂ, ਥੋੜ੍ਹਾ ਜਿਹਾ ਮੈਂ ਜ਼ਰੂਰ ਕੋਸ਼ਿਸ਼ ਕਰਦੀ ਹਾਂ, ਮੈਨੂੰ ਹੈਲਪ ਕਰੋ ਕੋਸ਼ਿਸ਼ ਕਰਨ 'ਚ ਕਿ ਮੈਂ ਵੀ ਇੰਜੋਏ ਕਰਾਂ ਤੁਹਾਡਾ ਇਹ ਯੂ ਨੋ ਇਕੱਠੇ ਮਿਲਣਾ। ਬਾਕੀ ਅਗਰ ਮੇਰੀ ਫਿਜ਼ੀਕਲ ਰਿਕੁਆਇਰਮੈਂਟ ਹੈ ਕਿ ਮੈਂ ਸਵੇਰੇ 6 ਵਜੇ ਉੱਠਣਾ, ਤਾਂ ਮੈਂ 2-3 ਵਜੇ ਕਿਵੇਂ ਸੋ ਕੇ ਯੂ ਨੋ 6 ਵਜੇ ਉੱਠਾਂਗੀ, ਉਹ ਫਿਜ਼ੀਕਲ ਰਿਕੁਆਇਰਮੈਂਟ ਹੈ। ਸੋ ਯੂ ਨੋ ਮੈਂ 9 ਵਜੇ ਸੋ ਜਾਇਆ ਕਰਾਂਗੀ, ਪਰ ਤੁਸੀਂ ਉਹ ਫਿਰ ਉਹ ਆਪਣੇ ਆਪ ਹੀ ਥੋੜ੍ਹਾ ਘੱਟ ਜਾਏਗਾ। ਇੰਝ ਲੱਗਦਾ ਕਿ ਜਦੋਂ ਇੱਕ ਤੁਸੀਂ ਰੈਸ਼ਨਲੀ ਗੱਲ ਕਰਦੇ ਹੋ, ਕੰਸਿਡਰੇਟ ਹੋ ਕੇ ਗੱਲ ਕਰਦੇ ਹੋ ਕਿ ਹਾਂ ਤੁਸੀਂ ਆਪਣੀ ਜਗ੍ਹਾ ਠੀਕ ਹੋ, ਪਰ ਮੈਨੂੰ ਇੰਝ ਫੀਲ ਹੋ ਰਿਹਾ। ਮੈਂ ਇੱਕ ਛੋਟਾ ਜਿਹਾ ਇਗਜ਼ਾਮਪਲ ਦਿੰਦੀ ਹਾਂ, ਬਹੁਤ ਸਾਲ ਪਹਿਲੇ, ਵਿਚ ਇਜ਼ ਲਾਈਕ ਕ੍ਰੇਜ਼ੀ ਕਿ ਕਈਆਂ ਦੇ ਕਿੰਨੇ ਕਿੰਨੇ ਵੱਡੇ ਐਕਸੀਡੈਂਟਸ ਹੁੰਦੇ ਆ, ਅਗਰ ਫੋਬੀਆ ਹੋ ਜਾਏ ਤਾਂ ਕਿੰਨਾ ਮੁਸ਼ਕਿਲ ਹੋ ਜਾਏ ਡਰਾਈਵ ਕਰਨਾ, ਪਰ ਬਹੁਤ ਯੰਗਰ ਏਜ ਦੇ ਵਿੱਚ ਮੇਰਾ ਇੱਕ ਛੋਟਾ ਜਿਹਾ ਐਕਸੀਡੈਂਟ, ਕੋਈ ਖਾਸ ਲੱਗੀ ਵੀ ਨਹੀਂ, ਥੋੜ੍ਹੀ ਜਿਹੀ ਲੱਗੀ ਸੀ, ਕਾਰ ਜਾ ਰਹੀ ਸੀ ਔਰ ਟਰਨਿੰਗ ਦੇ ਉੱਤੇ ਹਨੇਰਾ ਸੀਗਾ, ਐਂਡ ਉਹ ਟੋਪ ਪੂਰਾ ਅਪਸਾਈਡ ਡਾਊਨ ਹੋ ਗਈ ਜੀਪ ਜਿਹਦੇ 'ਚ ਅਸੀਂ ਬੈਠੇ ਸੀ। ਸੋ ਮੈਨੂੰ ਦਿਖ ਰਿਹਾ ਸੀ ਕਿ ਉਹ ਇੱਕ ਕਰਬ ਦੇ ਨਾਲ ਇਹ ਹੁਣੇ ਗਿਰਨ ਵਾਲੀ ਹੈ, ਪਰ ਉਸ ਤੋਂ ਬਾਅਦ ਕੋਈ ਜ਼ਿਆਦਾ ਪੰਗਾ ਨਹੀਂ ਪਿਆ, ਯੂ ਨੋ ਠੀਕ ਹੋ ਗਿਆ ਸਾਰਾ ਕੁਛ। ਉਸ ਤੋਂ ਬਾਅਦ ਜਦੋਂ ਵੀ ਇੱਕ ਤੇਜ਼ ਸਪੀਡ ਦੇ ਵਿੱਚ ਉਹ ਔਰ ਹਨੇਰਾ ਤੇਜ਼ ਸਪੀਡ ਔਰ ਕਰਬ ਆਉਂਦੀ ਹੈ, ਤਾਂ ਮੈਂ ਥੋੜ੍ਹੀ ਜਿਹੀ ਜਿਵੇਂ ਮੇਰਾ ਹੱਥ ਇੰਝ ਜਾਂਦਾ ਕਿ ਜਿਵੇਂ ਸਭ ਠੀਕ ਹੈ, ਇਤਨਾ ਆਰਡਨਰੀ ਰਿਫਲੈਕਸ ਹੈ, ਆਮ ਸਪੀਡ 'ਤੇ ਚਲਾ ਰਹੇ ਹੋਣਗੇ ਜਦ ਅਗਰ ਕੋਈ ਹੋਰ ਡਰਾਈਵਰ ਹੈ, ਅਤੇ ਮੈਨੂੰ ਇਹ ਲੱਗਦਾ ਕਿ ਜਸਟ ਟੈਲਿੰਗ ਮਾਈ ਸਨ, ਮਾਈ ਹਸਬੈਂਡ, ਮਾਈ ਡਾਟਰ, ਜੋ ਵੀ ਡਰਾਈਵ ਕਰ ਰਿਹਾ, ਕਿ ਮੈਨੂੰ ਉਹਨਾਂ ਨੂੰ ਪਤਾ ਹੈ ਕਿ ਮੈਨੂੰ ਇੰਝ ਹੁੰਦਾ। ਸੋ ਉਹਦੇ 'ਤੇ ਉਹ ਨੋਰਮਲ ਤੋਂ ਵੀ ਹਲਕੀ ਸਪੀਡ 'ਤੇ ਜਾਂਦੇ, ਜਸਟ ਬਿਕੋਜ਼ ਪਤਾ ਹੈ ਕਿ ਇੰਝ ਫੀਲ ਹੋ ਰਿਹਾ ਹੁੰਦਾ ਹੈ ਕਈ ਵਾਰੀ। ਸੋ ਦ ਓਨਲੀ ਥਿੰਗ ਇਜ਼ ਕਿ ਉਹ ਰਿਫਲੈਕਸਿਸ ਜਿਹੜੇ ਹੈਗੇ ਆ ਤੁਹਾਡੇ, ਇਫ ਯੂ ਸ਼ੇਅਰ ਕਿ ਦਿਸ ਇਜ਼ ਹਾਊ ਆਈ ਫੀਲ, ਮੇ ਬੀ ਇਟਸ ਮਾਈ ਪਾਸਟ ਐਕਸਪੀਰੀਅੰਸ ਵਿਚ ਇਜ਼ ਬੋਦਰਿੰਗ ਮੀ, ਅਤੇ ਆਈ ਐਮ ਸ਼ੋਰ ਕਿ ਇੱਕ ਪਾਰਟਨਰ ਜਿਹੜਾ ਉਹ ਕੋਸ਼ਿਸ਼ ਜ਼ਰੂਰ ਕਰੇਗਾ ਕਿ ਤੁਹਾਨੂੰ ਉਸ ਅਨਕੰਫਰਟੇਬਲ ਪੋਜੀਸ਼ਨ 'ਚ ਨਾ ਹੋਣਾ ਪਏ। ਬੋਲਣਾ ਸੋ ਸਭ ਤੋਂ ਵੱਡਾ ਪੁਆਇੰਟ ਹੈ ਕਿ ਤੁਸੀਂ ਵੋਕਲ ਹੋਵੋ, ਆਪਣੇ ਆਪ ਨੂੰ ਐਕਸਪ੍ਰੈਸ ਕਰੋ ਪਿਆਰ ਨਾਲ, ਪਰ ਇਸ ਫੀਲਿੰਗ ਨਾਲ, ਇਹ ਨਹੀਂ ਕਿ ਉਹਨੂੰ ਕਿਸੇ ਗਲਤ ਸਾਬਿਤ ਕਰਨਾ ਹੈ ਕਿ ਇਹ ਗਲਤ ਹੈ ਤੁਹਾਡਾ ਇਹ, ਉਹ ਨਹੀਂ, ਆਪਣਾ ਸ਼ੇਅਰ ਕਰਨਾ ਹੈ ਸਿਰਫ ਕਿ ਦਿਸ ਇਜ਼ ਹਾਊ ਆਈ ਐਮ ਫੀਲਿੰਗ। ਐਂਡ ਫਿਰ ਡੈਫੀਨੇਟਲੀ ਸਿਹਤ ਉਹਨਾਂ ਦੀ ਇੰਪੋਰਟੈਂਟ ਹੈ, ਬਾਕੀ ਨੈਕਸਟ ਸਟੈਪਸ ਜ਼ਰੂਰ ਆਉਣਗੇ, ਉਹ ਸਾਰਾ ਕੁਛ ਨੈਕਸਟ ਨੈਕਸਟ ਕਰਦੇ ਰਹੋਗੇ, ਬਟ ਇਹ ਇੰਟੀਮੇਸੀ ਜ਼ਰੂਰ ਚਾਹੀਦੀ ਹੈ। ਔਰ ਬੜੇ ਰਿਲੇਸ਼ਨਸ਼ਿਪਸ ਵਿੱਚ ਅਸੀਂ ਕਈ ਵਾਰੀ ਕਹਿੰਦੇ ਹਾਂ ਕਿ ਗੱਲ ਨਾ ਕਰੀਏ, ਨਹੀਂ, ਪਿਆਰ ਨਾਲ ਕਰੋ, ਸੋਹਣਾ ਟਾਈਮ ਲੱਭ ਕੇ ਕਰੋ, ਪਰ ਕਰੋ ਜ਼ਰੂਰ, ਕਿਉਂਕਿ ਉਹਦੇ ਨਾਲ ਅਸੀਂ ਨੈਕਸਟ ਸਟੇਪ ਆਫ ਇੰਟੀਮੇਸੀ 'ਚ ਜਾਂਦੇ ਹਾਂ, ਰਾਦਰ ਦੈਨ ਕਿ ਹਾਂ ਗੱਲ ਨਾ ਕਰੋ, ਸ਼ਵ ਇਟ ਅੰਡਰ ਦ ਰੱਗ, ਉਹ ਜ਼ਿਆਦਾ ਦੇਰ ਨਹੀਂ ਚੱਲਦਾ। ਸੋ ਮੈਂ ਕੁਇਕਲੀ ਕਾਲ ਲੈ ਲੈਂਦੀ ਹਾਂ, ਕੀ ਕਹਿ ਰਹੇ ਨੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ ਨਿਊਜਰਸੀ ਤੋਂ ਬੋਲ ਰਿਹਾ ਜੀ। ਹਾਂਜੀ ਗੁਰਮੀਤ ਜੀ, ਸਵਾਗਤ ਹੈ, ਦੱਸੋ ਕੀ ਕਹਿ ਰਹੇ ਹੋ। ਮੇਰਾ ਵਿਚਾਰ ਤਾਂ ਇਹੀ ਆ ਕਿ ਇਹ ਜੋ ਵੀ ਇਹਨਾਂ ਦੀ ਪ੍ਰੋਬਲਮ ਆਈ ਹੈ ਉਹ ਉਹਨਾਂ ਨੂੰ ਪਹਿਲਾਂ ਇਹਨਾਂ ਨੇ ਇਗਨੋਰ ਕੀਤਾ, ਉਹਨਾਂ ਨੂੰ ਉਹਨਾਂ ਦੀ ਹੈਬਿਟਸ ਨੂੰ
ਰਾਈਟ ਤੇ ਫਿਰ ਹੁਣ ਜਦੋਂ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਹੈ ਤੇ ਫਿਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਜ਼ਿਆਦਾ ਬਾਦਰ ਕਰ ਰਹੀਆਂ ਨੇ ਓਕੇ ਤੇ ਇੱਕ ਤਾਂ ਇਹ ਹੈ ਕਿ ਇਹਨਾਂ ਨੂੰ ਚਾਹੀਦਾ ਹੈ ਕਿ ਥੋੜਾ ਜਿਹਾ ਉਹਨਾਂ ਦੇ ਨਾਲ ਟਾਈਮ ਜੋ ਡਿਨਰ ਦਾ ਟਾਈਮ ਹੈ ਜਦੋਂ ਇਹਨਾਂ ਨੂੰ ਪਤਾ ਵੀ ਇਹ ਡਰਿੰਕ ਕਰਦੇ ਆ ਇਸ ਟਾਈਮ ਤੇ ਉਹ ਟਾਈਮ ਨੂੰ ਥੋੜਾ ਜਿਹਾ ਅਵਾਇਡ ਕਰਵਾ ਦੇਣ ਉਹਨਾਂ ਕੋਲੋਂ ਡਿਨਰ ਪਹਿਲਾਂ ਕਰਵਾ ਦੇਣ ਜਾਂ ਥੋੜਾ ਜਿਹਾ ਟਾਈਮ ਆਪਣਾ ਉਹਨਾਂ ਨੂੰ ਦੇਣ ਬੱਚਿਆਂ ਦੇ ਨਾਲ ਉਹਨਾਂ ਨੂੰ ਬਿਠਾਉਣ ਤੇ ਮਤਲਬ ਕਿ ਮੈਂ ਤਾਂ ਇਹ ਕਹਿੰਦਾ ਹੈ ਕਿ ਕਈ ਫੈਮਿਲੀਆਂ ਦੇ ਵਿੱਚ ਮੈਂ ਦੇਖਿਆ ਆ ਹਰ ਸੈਟਰਡੇ ਹਰ ਸੰਡੇ ਉਹਨੇ ਕੋਈ ਨਾ ਕੋਈ ਪ੍ਰੋਗਰਾਮ ਬਾਹਰ ਦਾ ਬਣਾਇਆ ਹੁੰਦਾ ਆ ਵੀ ਅਸੀਂ ਜਾਣਾ ਆ ਕਿਸੇ ਨੂੰ ਇਹਨੂੰ ਮਿਲਣਾ ਆ ਇਹਦੇ ਜਾਣਾ ਇਹਦੇ ਜਾਣਾ ਜਾਂ ਸਾਡੇ ਆਏ ਫਿਰ ਉਹ ਹੈਬਿਟ ਬੰਦਿਆਂ ਦੀਆਂ ਖਰਾਬ ਹੋ ਜਾਂਦੀਆਂ ਰੋਜ਼ ਡਰਿੰਕ ਕਰਨ ਲੱਗ ਪੈਂਦੇ ਆ ਮਹਿਮਾਨ ਨਵਾਜੀ ਵਿੱਚ ਪੈ ਜਾਂਦੇ ਆ ਤੇ ਫਿਰ ਮੁੜ ਕੇ ਉਹ ਜਦੋਂ ਇਕੱਲੇ ਵੀ ਹੁੰਦੇ ਆ ਫਿਰ ਇਕੱਲੇ ਵੀ ਬੈਠੇ ਉਹ ਪੀਣ ਲੱਗ ਪੈਂਦੇ ਆ ਤੇ ਮੈਂ ਤਾਂ ਇਹੀ ਕਹਾਂਗਾ ਕਿ ਤੁਹਾਨੂੰ ਉਹਨਾਂ ਉਹ ਭੈਣ ਜੀ ਨੂੰ ਚਾਹੀਦਾ ਕਿ ਥੋੜਾ ਜਿਹਾ ਉਹਨਾਂ ਨੂੰ ਆਪਣਾ ਟਾਈਮ ਦੇਣ ਤੇ ਉਹਨਾਂ ਦੀਆਂ ਹੈਬਿਟਸ ਨੂੰ ਹੌਲੀ ਹੌਲੀ ਜਿਹੜਾ ਆ ਚੇਂਜ ਕਰਨ ਨਾ ਕਿ ਜ਼ਬਰਦਸਤੀ ਜਾਂ ਛੱਡਣਾ ਕਿਸੇ ਨੂੰ ਦੂਰ ਹੋ ਜਾਣਾ ਕਿਉਂਕਿ ਇੱਕ ਤੋਂ ਵੱਧ ਇੱਕ ਗੰਦ ਬੈਠਾ ਆ ਤੁਸੀਂ ਕਹੋ ਕਿ ਮੈਂ ਇਹ ਗੰਦ ਚੋਂ ਨਿਕਲ ਜਾਵਾ ਦੂਸਰਾ ਸ਼ਾਇਦ ਉਸ ਤੋਂ ਵੀ ਭੈੜਾ ਮਿਲਦਾ ਹੈ ਪਹਿਲਾਂ ਵੀ ਉਹਨਾਂ ਨਾਲ ਇਸੇ ਤਰ੍ਹਾਂ ਹੋਇਆ ਹੈ ਤੇ ਇਹੀ ਆ ਕਿ ਪਰਿਵਾਰ ਟਾਈਮ ਦੇਣ ਉਹਨਾਂ ਨੂੰ ਪਰਿਵਾਰ ਵਿੱਚ ਬੈਠਣ ਦੀ ਆਦਤ ਪਾਉਣ ਤੇ ਬਾਹਰ ਦੀਆਂ ਅਵਾਇਡ ਕਰਨ ਪਾਰਟੀਆਂ ਨੂੰ ਅਵਾਇਡ ਕਰਨ ਕਹਿ ਦੋ ਥੈਂਕ ਯੂ ਸੋ ਮਚ ਜੀ ਅਸੀਂ ਨਹੀਂ ਜਾ ਗੁਰਮੀਤ ਜੀ ਥੈਂਕ ਯੂ ਸੋ ਮਚ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਬਟ ਬਹੁਤ ਵਧੀਆ ਕਿ ਕਮ ਫਰਮ ਲਵ ਜੋ ਵੀ ਤੁਸੀਂ ਕਰ ਰਹੇ ਹੋ ਨਾ ਇਸ ਚੀਜ਼ ਨੂੰ ਕਿ ਮੈਂ ਰੋਕਣਾ ਨਹੀਂ ਕਿਉਂਕਿ ਉਹ ਕਹਿਣਗੇ ਕਿ ਮੈਨੂੰ ਚੇਂਜ ਕਰਨ ਆ ਗਈ ਹੈ ਨਹੀਂ ਪਿਆਰ ਨਾਲ ਕਿਉਂਕਿ ਜਦ ਤੱਕ ਅੰਦਰ ਸਾਡੇ ਮਨ ਵਿੱਚ ਇਹ ਹੈ ਨਾ ਕਿ ਮੈਂ ਜੋ ਵੀ ਕਰ ਰਹੀ ਹਾਂ ਉਹ ਮਤਲਬ ਪਿਆਰ ਨਾਲ ਕਰ ਰਹੀ ਹਾਂ ਬਿਕੋਜ਼ ਆਈ ਕੇਅਰ ਫੋਰ ਹਿਮ ਨੋਟ ਬਿਕੋਜ਼ ਆਈ ਵਾਂਟ ਟੂ ਚੇਂਜ ਹਿਮ ਕਿਉਂਕਿ ਜਦੋਂ ਅਸੀਂ ਸੋਚ ਰਹੇ ਹਾਂ ਕਿ ਪਹਿਲੇ ਆਈ ਵਾਂਟ ਕਿ ਉਹ ਚੇਂਜ ਕਰੇ ਬਟ ਦੈਨ ਇਹ ਫੀਅਰ ਵੀ ਹੈ ਕਿ ਉਹ ਕੀ ਕਹੇਗਾ ਕਿ ਮੈਂ ਚੇਂਜ ਕਰਨ ਆਈ ਹਾਂ ਇਸ ਉਮਰ ਦੇ ਵਿੱਚ ਉਹਨੂੰ ਡਸਨਟ ਮੈਟਰ ਉਹਨਾਂ ਦੀ ਵੀ ਹੈਲਥ ਜਿਸ ਤਰ੍ਹਾਂ ਇਹਨਾਂ ਨੇ ਗੁਰਮੀਤ ਜੀ ਨੇ ਕਿਹਾ ਕਿ ਉਹਨਾਂ ਦੀ ਹੈਲਥ ਵਾਸਤੇ ਵੀ ਇੰਪੋਰਟੈਂਟ ਹੈ ਸੋ ਛੋਟੇ ਛੋਟੇ ਚੇਂਜਸ ਗੋਲ ਹੋ ਸਕਦੇ ਨੇ ਪਰ ਕਿਸ ਤਰ੍ਹਾਂ ਤੁਸੀਂ ਲਿਆਉਂਦੇ ਹੋ ਕਿ ਹਾਂ ਨਹੀਂ ਕਾਟਾ ਲਾ ਦਿਓ ਕਿ ਨਹੀਂ ਇਹ ਨਹੀਂ ਹੋ ਸਕਦਾ ਇਹ ਤੁਸੀਂ ਨਹੀਂ ਕਰ ਸਕਦੇ ਉਂਝ ਨਹੀਂ ਕੰਮ ਚੱਲਦਾ ਸੋ ਯੂ ਨੋ ਜੋ ਵੀ ਤੁਸੀਂ ਕਰਦੇ ਹੋ ਲੈਟ ਇਟ ਬੀ ਫਰੋਮ ਲਵ ਐਂਡ ਅਗੇਨ ਮੈਂ ਦੁਬਾਰਾ ਕਹਾਂਗੀ ਫਾਲ ਇਨ ਲਵ ਯੂ ਨੋ ਪੂਰੀ ਤਰ੍ਹਾਂ ਆਪਣੀਆਂ ਬਲੈਸਿੰਗਸ ਨੂੰ ਕਾਊਂਟ ਕਰੋ ਕਿ ਹਾਂ ਬੱਚਿਆਂ ਨੂੰ ਇੱਕ ਕ੍ਰਸਤੀ ਮਿਲ ਰਹੀ ਹੈ ਮਾਂ ਪਿਓ ਮਿਲ ਰਹੇ ਹੈ ਤੁਹਾਨੂੰ ਇੱਕ ਸਪਾਊਸ ਇੱਕ ਬੰਦਾ ਮਿਲ ਰਿਹਾ ਨਾਲ ਜਿਹੜਾ ਕਿ ਕੇਅਰ ਕਰੇਗਾ ਕੱਲ੍ਹ ਨੂੰ ਤੁਸੀਂ ਬਿਮਾਰ ਹੁੰਦੇ ਹੋ ਇਟਸ ਮੱਚ ਬੈਟਰ ਦੈਨ ਬੀਇੰਗ ਅਲੋਨ ਸੋ ਆਲ ਦੋਸ ਥਿੰਗਸ ਅਗਰ ਤੁਸੀਂ ਐਂਡ ਇਟਸ ਅ ਵੈਰੀ ਗੁੱਡ ਟਿਪ ਸਿੰਪਲ 5 ਬਲੈਸਿੰਗਸ ਰੋਜ਼ ਦੀਆਂ ਅਗਰ ਲਿਖਣ ਵੀ ਲੱਗ ਜਾਂਦੇ ਹੋ ਨਾ ਕਿ ਅੱਜ ਮੇਰਾ ਇਸ ਚੀਜ਼ ਦਾ ਆਈ ਐਮ ਥੈਂਕਫੁਲ ਫੋਰ ਦਿਸ ਪੰਜ ਚੀਜ਼ਾਂ ਨਹੀਂ ਤੇ ਤਿੰਨ ਚੀਜ਼ਾਂ ਲਿਖੋ ਦੇਖੋ ਕਿਸ ਤਰ੍ਹਾਂ ਫਰਕ ਪਏਗਾ ਐਂਡ ਜੋ ਵੀ ਕਰਦੇ ਹੋ ਉਸ ਚੀਜ਼ ਤੋਂ ਭੁੱਲ ਜਾਓ ਕਿ ਕੀ ਕੋਈ ਕਹੇਗਾ ਡੂ ਇਟ ਫਰੋਮ ਆਊਟ ਆਫ ਲਵ ਅੱਜ ਵਾਸਤੇ ਇੰਨਾ ਹੀ ਸਤਿ ਸ਼੍ਰੀ ਅਕਾਲ